जिसके सिर ऊपर तू स्वामी सोल कैसा पावे बोल न जाने माया मद मता मरना चीतना में। मेरे राम राय तू संतां का संत तेरे तेरे सेव को पौक्ष नहीं जम नहीं आवे लेने जो तेरे लंगराते स्वामी तिनका जन्म मरण दुख नासा तेरी बख्शना मिटा कोई सब का दिलासा नाम त्यायन सफल पायन आठ पहर अराधे तेरी सरण तेरे प्रवासे पांच दुष्ल साध्य ज्ञान ध्यान कृष्ण ना जाना सार ना जाना तेरी सब ते बड़ा सतगुरु नानक जिन कल राखी मेरी सब ते बड़ा सतगुरु नानक जिन कल राखी मेरी आप नारायण कला धार जग में परवरे हो निरंकार आकार जो जग मंडल करया सब ते बड़ा सतगुरु नानक जिन कल राखी मेरी पहले से निराकार फिर आकार हो गया एक से फुरना उठा दो चार हो गया चारों की गिनती बनी तो हजार हो गया हजारों की प्रयास से संसार हो गया इस संसार पापों में फंसा तो अंधार हो गया इस अंधार मिटने के लिए गुरु नानक साहब अवतार हो गया इस अंधार मिटने के लिए गुरु नानक साहब अवतार हो गया जिसने किया सिरक ते बेड़ा पार हो गया सब ते बड़ा सतगुरु नानक जन कल राखी मेरी मैं मूर्ख की केतक बात है कोट प्राधी तरे आए गुरु नानक ने सुनिया पेख्या से फिर गिरबासना परे आ रहा वाहिगुरु जी का खालसा वाहिगुरु जी की फतेह उनकी साजी माजी साध संग जी इस वेले श्री गुरु ग्रंथ साहब सच्चे पातशाह जी पावन पवित्र हजूरी अंदर सारिया संगत हादी भारिया कर्मा वाले हो भागा वाले यह समागम धन धन बाबा जी सर सिंह महाराज नानसर कलेरा वाले उन्होंने प्रकाश दिहाड़ी मुख रख के पिंड गालप कला सारा पिंड रल के भागा वाला है जिहड़ा हर साल बाबा जी याद च पंज दमान लगते हैं तो 25-26 अखंड पाठ भी कराते किन्नी मेहर है पहला बाबा जी का प्रकाश जरा बाबा जी नगर पिंड झोड़ी मनाया गया सारिया संगत नेड़े ही इतों कोई झोड़ा दूर नहीं संगत जा किन्ने पाठ होते हुए अकोतरिया हुई बड़े पाठ हुए पंक्ति पंक्ति वाले ये बाबा जी ने मर्यादा पहले चला सटी जिहड़ा बाबा जी का जन्म मनाने ना ये बाबा जी ने उत्थे पहले शुरू किया आप ही चेत के महीने बाबा जी जाते उत्थे बाबा ने ठहर के पाठ कराने पर आप विचार गाह जाके करांगे भगती का भंडारा खोलिया धन गुरु नानक ने एडा भंडारा बड़ा खोलिया बाबा ने बाहरले मुल्कां तक लोग वरती जाते हैं भंडारे बाबा जी मेहरा बरस रही है थौ थौ जिन्ने प्यार वाले संगी बैठे न उत्थे बाबा जी दिन नूं कोई भाई किसे ढंग ना किसे ढंग ना ते बाबा जी का दिन मनाउंदे ये अज जिहड़ा है आ समागम ये पिंड गालक दे विच है विचार चली सी वी भगती का भंडारा खोलिया किहने धन गुरु नानक जदों गुरु नानक साहिब अवतार धार के आए न इन्नी दुनिया तारी है गुरबाणी का सब ते बड़ा सतगुर पहली पातशाह सब ते बड़ा सतगुरु नानक जिन कर राखी मेरी आप पहला पंक्तियां पढ़ी गई इसे गुरु को बल बल जाइए आप मुक्त मोहे तारी दा इन्नी दुनिया तारी है गुरबाणी के विच दस्या गया किवें ऊच अपार बिना तुसामी कौन जाने गुण तेरे गुरबाणी दरगाहों लियांदी जिहड़ा पढ़दा सुनदा बेड़े पार तरी जांदा है पिछे तरी गए हुण तरी जांदे न गाहां तरी जांदे ऊच अपार में बेअंत स्वामी कौन जाणे ते तरदे कौन गाव चौधरे सुनते बिनसे पाप पनेरे जिहड़ा गाउंदा है जिहड़ा पढ़दा है जिहड़ा सुनदा है बिनसे पाप कनेरे
ਇਦੋਂ ਅੱਗੇ ਕੀ ਆ ਕੀ ਗੁਰੂ ਸਾਹਿਬ ਦਾ ਵੱਡਾ ਪਰਉਪਕਾਰ ਹੈ ਬੰਦਿਆਂ ਦਾ ਤਾਂ ਆਧਾਰ ਪਿੱਛੋਂ ਹੁੰਦਾ ਹੀ ਆਇਆ ਜਿੰਨੇ ਵੀ ਅਵਤਾਰ ਆਏ ਨਾ ਉਹ ਗ੍ਰੰਥ ਬਣੇ ਵੇ ਨਾ ਵੀ ਫਲਾਣੇ ਤੋਂ ਉਤਾਰਿਆ ਫਲਾਣੇ ਤੋਂ ਉਤਾਰਿਆ ਤੇ ਪਰ ਗੁਰਬਾਣੀ ਦੇ ਵਿੱਚ ਕੀ ਦੱਸ ਦਿਆ ਪਸ਼ੂ ਪ੍ਰੇਤ ਮੁਗਧ ਕੋ ਉਤਾਰੇ ਪਸ਼ੂਆਂ ਵੀ ਗੁਰਬਾਣੀ ਦਾ ਇੰਨਾ ਪ੍ਰਭਾਵ ਪੈਂਦਾ ਹੈ ਜੇ ਪਸ਼ੂਆਂ ਤੇ ਵੀ ਇਹਦਾ ਪ੍ਰਭਾਵ ਪੈਂਦਾ ਜੇ ਕਿਤੇ ਖੜੇ ਨਾ ਸੁਣਦੇ ਬਾਬਿਆਂ ਨੇ ਇਹ ਬਚਨ ਕਰਨੇ ਧਿਆਨ ਦੇਣਾ ਨਾਨ ਸਾਹਿਬ ਵੱਡੇ ਬਾਬਾ ਨਾਲ ਸਿੰਘ ਬਾਬੇ ਨੇ ਕਿਹਾ ਭਾਈ ਬੰਦਿਆਂ ਤਾਂ ਤਰਨਾ ਹੀ ਹੈ ਜਿਹੜਾ ਇੱਥੋਂ ਦੀ ਜਾਨਵਰ ਵੀ ਉੱਡ ਕੇ ਲੰਘ ਜੂ ਉਹ ਵੀ ਜਮਨ ਦੇ ਫੰਦੇ 'ਚ ਨਹੀਂ ਪਊ ਉਹ ਵੀ ਮੁਕਤ ਹੋਊਗਾ ਐਡੀ ਮਿਹਰ ਹੋਰ ਗਾਪ ਤੂੰ ਸੁਣਤੇ ਵੀ ਬਿਨ ਸੇ ਪਾਪ ਘਨੇਰੇ ਬਾਬਾ ਦੇ ਬਚਨ ਜਿੱਥੇ ਤੱਕ ਜੋੜੀ ਦੀ ਆਵਾਜ਼ ਆਉਂਦੀ ਹੈ ਨਾ ਕੀਰਤਨ ਹੋ ਰਿਹਾ ਜੋੜੀ ਵੱਜਦੀ ਆ ਗੁਰਬਾਣੀ ਦੇ ਗਾਇਨ ਹੋ ਰਿਹਾ ਜਿੱਥੇ ਤੱਕ ਜੋੜੀ ਦੀ ਆਵਾਜ਼ ਆਉਂਦੀ ਆ ਜਿੰਨੀਆਂ ਫਸਲਾਂ ਅਨਾਜ ਹੈ ਜਿੱਥੇ ਤੱਕ ਜਾਊਏ ਨਾਜ ਜਿਹੜਾ ਸਕੂ ਉਹ ਵੀ ਮੁਕਤੀ ਭਲਾ ਹੋਊ ਬੋਲੇ ਸਤਨਾਮ ਐਡੀ ਮਿਹਰ ਕਿੱਡੀ ਗੁਰਬਾਣੀ 'ਚ ਤਾਕਤ ਹੈ ਗਾਮ ਉਹਦੇ ਸੁਣਤੇ ਵੀ ਬਿਨਸੇ ਪਾਪ ਘਨੇਰੇ ਪਸ਼ੂ ਪਸ਼ੂ ਨੂੰ ਕਿਹੜਾ ਗਿਆਨ ਹੈ ਕੋਈ ਸੋਝੀ ਨਹੀਂ ਪਰ ਪਸ਼ੂ 'ਤੇ ਵੀ ਅਸਰ ਪੈਂਦਾ ਪਸ਼ੂ ਪ੍ਰੇਤ ਪ੍ਰੇਤ ਕਿੱਡੀ ਭੈੜੀ ਜੁਣੀ ਹੁੰਦੀ ਹੈ ਇਹ ਛੇਤੀ ਲੋੜ ਨਹੀਂ ਆਉਂਦਾ ਬੜੇ ਬੜੇ ਨੂੰ ਹੱਥ ਪਾਉਂਦੇ ਨੇ ਪਰ ਗੁਰਬਾਣੀ ਪ੍ਰੇਤਾਂ ਨੂੰ ਵੀ ਤਾਰਦੀ ਹੈ ਪਸ਼ੂ ਪ੍ਰੇਤ ਮੁਗਧ ਮੂਰਖ ਉਹਨੂੰ ਵੀ ਤਾਰਦੀ ਹੈ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਣ ਪਾੜ ਤਾਰ ਪਾਹਣ ਕਹਿੰਦੇ ਪੱਥਰ ਨੂੰ ਗੱਲ ਇਹ ਹੈ ਸਭ ਤੋਂ ਵੱਡਾ ਸਭ ਗੁਰੂ ਨਾਨਕ ਜਨਕਾ ਰਾਖੀ ਗੁਰੂ ਅਤੇ ਗੁਰੂਆਂ ਦੀ ਬਾਣੀ ਹੈ ਪਸ਼ੂਆਂ ਨੂੰ ਵੀ ਤਾਰਦੀ ਹੈ ਪ੍ਰੇਤਾਂ ਨੂੰ ਵੀ ਤਾਰਦੀ ਹੈ ਹੋਰ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਣ ਪਾਰ ਉਤਾਰੇ ਪੱਥਰਾਂ ਨੂੰ ਪਾਰ ਅੱਗੇ ਨਾਨਕ ਦਾਸ ਤੇਰੀ ਸਰਨਾਈ ਸਦਾ ਸਦਾ ਬਲਿਹਾਰ ਸੱਚੇ ਪਾਤਸ਼ਾਹ ਸਦਾ ਹੀ ਬਲਿਹਾਰ ਹੈ ਜਿਸ ਪਾਪੀ ਨੂੰ ਕੌਡੇ ਰਾਖਸਾਂ ਵਰਗਨ ਬੜਿਆਂ ਬੜਿਆਂ ਨੂੰ ਤਾਰਿਆ ਪਰ ਤਰਦਾ ਹੋਇਆ ਭਾਜੜਾ ਮੇਰੇ ਨੂੰ ਸੰਭਾਲੇ ਇੱਥੇ ਪੰਗਤੀ ਹੈ ਬਾਬਾ ਜੀ ਬਾਰੇ ਸੋਹਣੇ ਅੰਮ੍ਰਿਤ ਬਚਨ ਗਾ ਇੱਥੇ ਬਾਬਾ ਜੀ ਦਿਮਾਗ ਲਾਉਂਦੇ ਰਹੇ ਗੁਰਬਾਣੀ ਤਿੰਨ ਕਾਲ ਸੱਤ ਹੈ ਮੈਂ ਮੂਰਖ ਕੀ ਕੇਤ ਬਾਤ ਹੈ ਕੋਟ ਪਰਾ ਦੀ ਤਰਿਆ ਰੇ ਗੁਰੂ ਨਾਨਕ ਸੁਣਿਆ ਪੇਖਿਆ ਸਿਫਰ ਗਰਭਾਸ ਨਾ ਭਰਿਆ ਰਿਹਾ ਪਸ਼ੂ ਪ੍ਰੇਤ ਤਾਰੇ ਜੀ ਨੇ ਸੁਣ ਵੀ ਲਿਆ ਉਹ ਵੀ ਤਰ ਗਿਆ ਬੇੜਾ ਪਾਰ ਹੋ ਗਿਆ ਹੁਣ ਇੱਥੇ ਬਾਬਾ ਜੀ ਬਹਿ ਸਾਰੇ ਸੁਣਦੇ ਹਨ ਆਹ ਵੀ ਧਿਆਨ ਦੇਣਾ ਸਤਿਗੁਰੂ ਨੂੰ ਸਭ ਕੁਝ ਦੇਖਦਾ ਜੇਤਾ ਜਗ ਸੰਸਾਰ ਡਿੱਠਿਆ ਮੁਕਤ ਨਾ ਹੋ ਜੀ ਤੇ ਸਾਬਤ ਨਾ ਕਰੇ ਜਿੰਨਾ ਚਿਰ ਸਭ ਦੀ ਵਿਚਾਰ ਨਾ ਕਰਦਾ ਇੱਥੇ ਦੇਖੋ ਗੁਰਬਾਣੀ ਬਾਬਾ ਜੀ ਘੁੰਡੀਆਂ ਖੋਲਦੀ ਸੀ ਇੱਕ ਪਾਸਾ ਗੁਰਬਾਣੀ ਦੱਸਦੀ ਹੈ ਗੁਰੂ ਨਾਨਕ ਸੁਣਿਆ ਪੇਖਿਆ ਸਿਫਰ ਗਰਭਾਸ ਨਾ ਭਰਿਆ ਰਹੀ ਦੂਜੇ ਪਾਸੇ ਬਾਬਾ ਜੀ ਨੇ ਮੂਲੇ ਖੱਤਰੀ ਨੇ ਕਿੰਨਾ ਚਿਰ ਸੰਗਤ ਕੀਤੀ ਘਰ ਬਾਰ ਛੱਡ ਕੇ ਨਾਲ ਵੀ ਰਿਹਾ ਪਰ ਮੁੜ ਕੇ ਦੁਬਾਰੇ ਗੁਰੂ ਸਾਹਿਬ ਸੀ ਕਹਿੰਦੇ ਮੈਂ ਮਿਲਿਆ ਮੈਂ ਕਹਿੰਦਾ ਮਿਲਿਆ ਨਾਲ ਰਿਹਾ ਸੀ ਦੇਖੋ ਨਾਲ ਹੀ ਪਰ ਜਿਸ ਵੇਲੇ ਗਿਆ ਮੋਹ ਨੇ ਜਾਲ ਫੇਰ ਪਾ ਲਿਆ ਪਾਇਆ ਮੈਂ ਜਿਸ ਵੇਲੇ ਗਾਹਾਂ ਜਾਂਚ ਕਹਿੰਦਾ ਮੈਂ ਕਰ ਮਦਾਨਿਆ ਲਿਆ ਸੱਦ ਕੇ ਮੂਲੇ ਗਾਹਾਂ ਚ ਲਈ ਮਿਲ ਲਿਆ ਪਰ ਉਹਨੇ ਪਹਿਲਾਂ ਹੀ ਮੋਹ ਦੇ ਜਾਲ 'ਚ ਆ ਕੇ ਦੇਖੋ ਨਾਲ ਵੀ ਰਿਹਾ ਦਰਸ਼ਨ ਵੀ ਕੀਤੇ ਬਚਨ ਵੀ ਸੁਣੇ ਪਰ ਮੰਨਣੇ ਬੜੇ ਔਖੇ ਪਹਿਲਾਂ ਹੀ ਮੋਹ ਦੇ ਜਾਲ 'ਚ ਘਰ ਵਾਲੀ ਕਹਿੰਦਾ ਮੈਂ ਨਿੱਤਰ ਬਾਦ ਹੈ ਮੈਨੂੰ ਇਹਨੇ ਫੇਰ ਲੈ ਜਾਣਾ ਜਦੋਂ ਸੱਦਣ ਆਏ ਨਾ ਮੈਂ ਇੱਥੇ ਦੇਖੋ ਜੂ ਅੰਦਰ ਕਾ ਸੀ ਤੁਸੀਂ ਕਰ ਘਰੇ ਹੀ ਆਪੇ ਮੁੜ ਜਾਣਗੇ ਦੇਖੋ ਕਈ ਵਾਰੀ ਬੰਦਾ ਭੁੱਲ ਕੇ ਰੱਬ ਨਾਲ ਵੀ ਛਲ ਕਰਨ ਲੱਗ ਜਾਂਦਾ ਬੋਲਣਾ ਸਤਨਾਮ ਸਭ ਕੁਝ ਦੇਖ ਵੀ ਲਿਆ ਬਾਹਰ ਪਰ ਫੇਰ ਮੋਹ ਨੇ ਜਾਲ ਪਾ ਲਿਆ ਜਿਸ ਵੇਲੇ ਮਰਦਾਨੇ ਨੇ ਜਾ ਕੇ ਬਾਜ ਮਾਰੀ ਆ ਬਈ ਮੁੜਿਆ ਸਤਗੁਰਾਂ ਨੇ ਤੈਨੂੰ ਯਾਦ ਕੀਤਾ ਗਾਹਾਂ ਚੱਲਦਾ ਜੋ ਆਵਾਜ਼ ਸੁਣੀ ਆਪ ਘੀਰੇ 'ਚ ਵੜ ਗਿਆ ਅੱਜ ਕੱਲ੍ਹ ਤਾਂ ਚੀਜ਼ਾਂ ਹੁਣ ਬਦਲਦੀਆਂ ਜਾਂਦੀਆਂ ਪਰ ਫੇਰ ਵੀ ਹੈ ਕੁਝ ਮਾਈਆਂ ਪਿੰਡ ਹੈ ਆਪਣਾ ਗੁਹਾਰੇ ਹੁੰਦੇ ਨਾ ਅਤੇ ਉਹ ਜਦੋਂ ਪਾਥੀਆਂ ਕੱਢਦੀਆਂ ਵਿੱਚੋਂ ਪੁੱਲਾ ਖਾਲੀ ਹੋ ਜਾਂਦਾ ਉਹਦੇ 'ਚ ਵੜ ਗਿਆ ਘਰ ਵਾਲੇ ਕਹਿੰਦੇ ਉਹ ਤਾਂ ਕਿਤੇ ਗਿਆ ਮੈਂ ਬਾਂਡੇ ਗਿਆ ਹੈ ਨਹੀਂ ਮੁੜਿਆ ਵਿਚਾਰਾ ਕੇ ਦੱਸਿਆ ਸਭ ਤੋਂ ਤੁਹਾਡਾ ਭਲਾ ਹੋਣਾ ਚਲੋ ਮਰਦਾਨਾ ਮੁੜਿਆ ਅਤੇ ਮਗਰੋਂ ਸੱਪ ਨੇ ਮਾਰਿਆ ਡੰਗ ਮੂਲਾ ਖੱਤਰੀ ਮਰ ਗਿਆ ਫਿਰ ਬੇਨਤੀਆਂ ਕੀਤੀਆਂ ਟੱਬਰ ਨੇ ਸੱਚੇ ਪਾਤਸ਼ਾਹ ਬਖਸ਼ ਲਓ ਭੁੱਲ ਹੋ ਗਈ ਕਹਿੰਦੇ ਨਹੀਂ ਹੁਣ ਨਹੀਂ ਦਸਵੇਂ ਜਾਮਨ ਜਾ ਕੇ ਬਖਸ਼ ਆਪ ਪਹਿਲਾਂ ਪੰਕਤੀਆਂ ਪੜ੍ਹੀਆਂ ਹੋਈਆਂ ਸੀ ਐਸੇ ਗੁਰੂ ਕੋ ਬਲ ਬਲ ਜਾਈਏ ਆਪ ਮੁਕਤ ਮੋਹੇ ਤਾਰਿਆ ਗੁਰੂ ਫੇਰ ਵੀ ਲਾ ਰਿਹਾ ਪਰ ਹੁਣ ਨਹੀਂ ਦਸਵੇਂ ਜਾਮੇ 'ਚ ਬਖਸ਼ਾਂਗੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ
ਦੁਨੀਆਂ ਨੂੰ ਤਾਰ ਦੇ ਤੋਂ ਜੰਗ ਕਰਦੇ ਕਰਦੇ ਨੜੇੜ ਗਏ, ਹਜ਼ੂਰ ਸਾਹਿਬ ਗਏ ਉੱਥੇ ਸਕਾਰ ਗਏ ਬਾਹਰ, ਅਤੇ ਮੂਲਾ ਖੱਤਰੀ ਉਸ ਮੌਕੇ ਸਹੀ ਜੁਣ ਪਿਆ ਸੀ। ਸਿਆਹ ਨਿਕਲਿਆ ਮੂਹਰੇ ਭੱਜ ਤੁਰਿਆ, ਭਾਈ ਦਿਆ ਸਿੰਘ ਜੀ ਹੋਣੀ ਮੰਗਣੀ ਸੀ ਮਾਰਦਿਆਂ ਕਾਲੀਆਂ ਵਾਲਿਆਂ ਅੰਤਰ ਜਾਮੀ ਸੀ, ਕਹਿੰਦੇ ਤੁਸੀਂ ਨੇ ਭਾਈ ਦਿਆ ਸਿੰਘ ਸਾਕਾਰ ਕਹਿੰਦੇ ਅਸੀਂ ਕਰਾਂਗੇ ਬੇਨਤੀ ਸੱਚੇ ਪਾਤਸ਼ਾਹ ਸਿਆਹਾਂ ਦਾ ਸਕਾਰ ਇਹਦਾ ਸੀ, ਤੁਸੀਂ ਸ਼ੇਰਾਂ ਦੇ ਸ਼ਿਕਾਰ ਕਰਨ ਵਾਲੇ ਵੱਡੇ ਵੱਡੇ ਜਾਨਵਰਾਂ ਦਾ, ਇਹ ਤਾਂ ਕਹਿੰਦੇ ਨਹੀਂ ਇਹਦਾ ਸਕਾਰ ਅਸੀਂ ਕਰਨਾ ਸੱਤ ਵਚਨ ਦਾ। ਅਤੇ ਸਿਆਹਾ ਛਾਲਾ ਮਾਰ ਕੇ ਭੱਜਿਆ, ਸਾਧੂਆਂ ਦਿੱਲੀ ਰਮਜ ਮਾਰੀ, ਕਹਿੰਦੇ ਸੋਚ ਲੈ ਮਾੜਾ ਜਿਹਾ ਪਾਸਾ ਕੀਤਾ ਸੀ ਕਿੰਨਾ ਸਮਾਂ ਨਿਕਲ ਗਿਆ ਹੁਣ ਫਿਰ ਭੱਜਿਆ ਜਾਂਦਾ, ਓਹੋ ਸੋਝੀ ਪਈ ਵੇ ਤਾਂ ਉਹੀ ਮਾਲਕ ਆ ਗਿਆ, ਉੱਥੇ ਹੀ ਖੜ ਗਿਆ ਸਿਆਹਾ। ਸਾਧੂਆਂ ਨੇ ਚਰਨ ਲਾ ਕੇ ਉੱਥੇ ਸਿਆਹੇ ਦਾ ਸ਼ਿਕਾਰ ਕਰਨ ਮੁਕਤੀ ਕੀਤੀ ਆ ਸਿਆਹੇ ਦੀ। ਉਹ ਸ਼ਿਕਾਰ ਘਰ ਗੁਰਦੁਆਰਾ ਹੁਣ ਤਾਂ ਬਹੁਤ ਦੁਨੀਆਂ ਜਾਂਦੀ ਆ, ਜਾ ਕੇ ਦੇਖੋ ਜਿਹੜਾ ਪੂਰਾ ਗੁਰੂ ਹੈ ਨਾ ਉਹ ਛੱਡਦਾ ਫੇਰ ਮਨੇ, ਪਰ ਕਦੋਂ ਤੋਂ ਬੇਮੁੱਖ ਹੋਇਆ ਸੀ ਫਿਰ ਵੀ ਦਸਵੇਂ ਪਾਤਸ਼ਾਹ ਨੇ ਮੁਕਤੀ ਕੀਤੀ। ਹੁਣ ਜਿਹੜੇ 40 ਸਿੰਘ ਬਦਾਵਾ ਨੇ ਕਿਹਾ ਸੀ, ਵੱਡੀਆਂ ਸਾਖੀਆਂ ਆਪਾਂ ਵਿਚਾਰ ਥੋੜ੍ਹੀ ਥੋੜ੍ਹੀ ਕਰ ਲੈਣੀ ਹੈ, ਉਹ ਬਦਾਵਾ ਨੇ ਕਿਹਾ ਹੈ ਜੋ ਜੰਗ ਵੀ ਕੀਤਾ ਮਾਤਾ ਭਾਗੋ ਲੈ ਕੇ ਗਈ ਵੀ ਚਲੋ ਮੈਂ ਬਖਸ਼ਾ ਕੇ ਲਿਆਉਣੀ ਹੈ। ਜੰਗ ਕੀਤਾ 39 ਸਿੰਘ ਸ਼ਹੀਦ ਹੋ ਗਏ, ਸ਼ਹੀਦੀ ਦਾ ਮਰਾਤਬਾ ਬਹੁਤ ਵੱਡਾ ਛੋਟਾ ਨਹੀਂ, ਪਰ ਗੁਰੂ ਤੋਂ ਬੇਮੁੱਖ ਹੋਏ ਸੀ ਜੋ ਗਏ ਦਰਗਾਹ 'ਚ ਬੂਹੇ ਲੱਗੇ ਨੇ, ਤੁਸੀਂ ਨਹੀਂ ਅੰਦਰ ਆ ਸਕਦੇ ਤੁਸੀਂ ਗੁਰੂ ਤੋਂ ਬੇਮੁੱਖ ਹੈ। ਇਹਦੇ 'ਚ ਵੀ ਗੁਰਬਾਣੀ ਦੱਸਦੀ ਹੈ ਜੇ ਕੋ ਗੁਰ 'ਤੇ ਬੇਮੁੱਖ ਹੋਵੇ ਮੇਰੇ ਸਤਿਗੁਰ ਮੁਕਤਾਂ ਪਾਵੇ, ਮੁਕਤੀਆਂ ਕਿੱਥੇ ਮਿਲਦੀ ਹੈ ਬੇਮੁੱਖ ਨੂੰ, ਜੇ ਕੋ ਗੁਰ 'ਤੇ ਬੇਮੁੱਖ ਹੋਵੇ ਮੇਰੇ ਸਤਿਗੁਰ ਮੁਕਤਾਂ ਪਾਵੇ ਪਾਵੇ ਮੁਕਤ ਨਾ ਹੋ ਸਕੇ ਪੁੱਛੋ ਵਿਵੇਕਿਆਂ ਜਾਏ ਅਨੇਕ ਜੁਨੀ ਭਰਮ ਆਵੇ ਮੇਰੇ ਸਤਿਗੁਰ ਮੁਕਤ ਨਾ ਪਾਏ ਫਿਰ ਮੁਕਤ ਪਾਏ ਲਾਗ ਚਾਲੀ ਸਤਿਗੁਰ ਸ਼ਬਦ ਸੁਣਾਏ, ਜਦੋਂ ਫਿਰ ਸਮਾਂ ਆਉਂਦਾ ਸ਼ਬਦ ਬਚਨ ਫਿਰ ਕਾ ਆ ਰਿਹਾ। ਆ ਦੇਖੋ ਗੁਰਬਾਣੀ ਦਾ ਕਿੰਨਾ ਵੱਡਾ ਹੈ, ਕਿੰਨਾ ਵੱਡਾ ਹੈ। ਬੰਦਾ ਕਰਮ ਕਰਦਾ ਕਰਦਾ ਖੋਟਾ ਹੋ ਜਾਂਦਾ, ਖੋਟਦਾ ਗਾਹ ਕੋਈ ਨਹੀਂ, ਸਾਧੂ ਨੂੰ ਫਿਰ ਖੋਟਿਆ ਤੋਂ ਖਰੇ ਕਰ ਦਿੰਦਾ ਵਾਧਾ ਗੁਰੂ ਚ, ਫਿਰ ਸ਼ਬਦ ਸੁਣਾਏ ਇੱਥੇ ਸ਼ਬਦ ਆਇਆ ਜੀ ਫਿਰ ਬਚਨ ਕਰਦਾ। ਇੱਕ ਤੁਹਾਨੂੰ ਗੁਰੂ ਸਾਹਿਬ ਦੱਸਦੇ ਨੇ ਸ਼ਬਦ ਧਿਆਨ ਦੇਣਾ, ਆਪੇ ਕੁਦਰਤ ਸਾੜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ, ਖਰੇ ਖਜ਼ਾਨੇ ਪਾਈਆ ਖੋਟੇ ਸਿੱਟੀਏ ਬਾਹਰੋਂ ਬਾਹਰ। ਅੱਗੇ ਜੇ ਹੁਣ ਤਾਂ ਅਸੀਂ ਦੇਖਿਆ ਨਹੀਂ ਇਹ ਚੀਜ਼ਾਂ ਵਰਤਦੇ, ਬਾਬਾ ਜੀ ਮਿਹਰੀ ਆ ਜਦੋਂ ਗਹਿਵੇਂ ਆ ਅੱਗੇ ਤੋਂ ਚਾਂਦੀ ਦੇ ਰੁਪਈਆ ਖੜਕਾ ਕੇ ਦੇਖਦੇ ਹੁੰਦੇ ਸੀ, ਜਿਹੜੇ ਲਾਲੇ ਦੁਕਾਨਾਂ ਵਾਲੇ ਹੁੰਦੇ ਸੀ ਨਾ ਚਾਂਦੀ ਦੇ ਰੁਪਈਏ ਬਾਹਲੇ ਹੁੰਦੇ ਸੀ, ਜਿਹੜਾ ਖੜਾ ਹੁੰਦਾ ਉਹ ਖੜਕਦਾ ਉਹ ਖਜ਼ਾਨੇ ਦੂਜੇ ਉਹ ਚੱਕਰਾ ਵੀ ਤੇਰਾ ਖੋਟਾ ਹੈ, ਉਹ ਮਿਸਾਲ ਖੋਟੇ ਦਾ ਕੋਈ ਮੁੱਲ ਨਹੀਂ ਹੁੰਦਾ। ਖਰੇ ਖਜ਼ਾਨੇ ਪਾਈਏ ਜਿਵੇਂ ਹੁਣ ਖੋਟਾ ਹੋ ਗਿਆ ਸੀ ਮੂਲਾ ਖੱਤਰੀ, 40 ਸਿੰਘ ਇਹ ਵੀ ਖੋਟੇ ਹੋ ਗਏ ਸੀ ਬੜਾ ਗੁਰੂ ਤੋਂ ਬੇਮੁੱਖ ਹੋ ਗਏ। ਗੁਰੂ ਕੋਲ ਕਿਹੜੀ ਸ਼ਕਤੀ ਆ, ਕੀ ਚੀਜ਼ ਆ, ਜਿਸ ਵੇਲੇ ਆਪੇ ਪਰਖਣਹਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ, ਖਰੇ ਖਜ਼ਾਨੇ ਪਾਈਏ ਖੋਟੇ ਸਿੱਟੀਏ ਬਾਹਰੋਂ ਬਾਹਰ, ਖਰੇ ਖਜ਼ਾਨੇ ਖੋਟੇ ਵੱਲ ਚੱਕ ਬਈ ਅੱਗੇ ਕੀ ਬਣਿਆ, ਖਰੇ ਖਜ਼ਾਨੇ ਪਾਈਆ ਖੋਟੇ ਸਿੱਟੀਏ ਬਾਹਰੋਂ ਬਾਹਰ, ਅੱਗੇ ਸਤਿਗੁਰ ਅੱਗੇ ਭੱਜ ਪਾਓ, ਇਹ ਕਰਨੀ ਸਾਰ। ਹੁਣ ਜੇ ਪੂਰਾ ਗੁਰੂ ਹੈ ਸਿੱਖ ਨੂੰ ਪਤਾ ਵੀ ਜੇ ਇੱਥੋਂ ਹੀ ਮੈਨੂੰ ਧੱਕਾ ਲੱਗਿਆ ਬਖਸ਼ਣਾ ਵੀ ਮੈਨੂੰ ਇਸੇ ਨਹੀਂ ਹੈ, ਸਤਿਗੁਰ ਪਿੱਛੇ ਭੱਜ ਪਵੇ ਘਰ ਖੋਟਾ ਹੋ ਗਿਆ, ਪਾਪਾਂ ਨਾਲ ਭਰ ਗਿਆ, ਔਗੁਣਾਂ ਨਾਲ ਭਰ ਗਿਆ, ਪਾਪੀ ਬਣ ਗਿਆ, ਖੋਟਾ ਬਣ ਗਿਆ, ਫੇਰ ਕੀ ਯੁਗਤੀ ਜੇ ਮਿਹਰ ਲੈਣੀ ਹੈ। ਸਤਿਗੁਰ ਪਿੱਛੇ ਭੱਜ ਪਾਓ, ਇਹ ਕਰਨੀ ਸਾਰ, ਚਰਨਾਂ 'ਤੇ ਡਿੱਗ ਪਓ ਬਾਬਾ ਜੀ ਬੱਚੇ ਨੇ, ਭੱਬਾ ਭਲਾ ਮੈਂ ਭੁੱਲੀ ਭਾਣਾ ਮਨ ਕਰਤਾਰ, ਤਿੰਨ ਭੱਬੇ ਧਾਰਨ ਕਰੇ ਸੁਖੀ ਰਹੇ ਸੁਨਾਰ, ਬਾਈ ਭੁੱਲਣ ਹਾਰ ਹੈ ਭੁੱਲਣ ਅੰਦਰ ਸਭ ਕੋ, ਜੇ ਭੁੱਲ ਗਲਤੀ ਹੋ ਗਈ ਔਗਣੀ ਬਣ ਗਿਆ ਕਹਿਆ ਜਾਂ ਕੌਡੇ ਰਾਕਸ ਵਰਗੇ ਬਖਸ਼ ਲਓ, ਸਤਿਗੁਰ ਪਿੱਛੇ ਭੱਜ ਪਓ ਇਹ ਕਰਨੀ ਸਾਰ, ਸਤਿਗੁਰ ਖੋਟਿਓ ਖਰੇ ਕਰੇ ਸਭ ਸਵਾਰ ਨਹਾਰ, ਸਭ ਕਹਿੰਦੇ ਬਚਨ ਫੇਰ ਬਚਨ ਕਰਤਾ ਆ ਜਾ ਚੱਲ ਉਸੇ ਰਸਤੇ 'ਤੇ, ਸਤਿਗੁਰ ਖੋਟਿਓ ਖਰੇ ਕਰੇ ਸਭ ਸਵਾਰਨ ਫਿਰ ਸੱਚੀ ਦਰਗਾਹ ਮੰਨੀਏ, ਫਿਰ ਉੱਥੇ ਹੀ ਆ ਕੇ ਪ੍ਰਮਾਣ ਹੋ ਗਿਆ ਖਰਾ ਬਣ ਗਿਆ, ਜਿੱਥੋਂ ਸਿੱਟਿਆ ਸੀ ਖੋਟਾ ਕਰਕੇ ਔਗਣਾਂ ਦਾ ਭਰਿਆ ਸੀ ਬਚਨਾਂ ਤੋਂ ਉਲੰਘਣਾ ਕੀਤੀ ਨਾ ਮੰਨਿਆ ਫਿਰ ਆ ਡਿੱਗਿਆ ਚਰਨਾਂ 'ਤੇ, ਫਿਰ ਸੱਚੀ ਦਰਗਾਹ ਮੰਨੀਏ ਸਤਿਗੁਰ ਪ੍ਰੇਮ ਪਿਆਰ ਫਿਰ ਪ੍ਰਮਾਣ ਹੋ ਗਿਆ, ਫਿਰ ਅੱਗੇ ਗਿਣਤ ਕੋ ਕਿਆ ਕਰੀ ਆਪ ਬਖਸ਼ੇ ਕਰਤਾਰ, ਉਹਦੀ ਗਿਣਤੀ ਕੀ ਆ ਮਾਲਕ ਹੀ ਫੇਰ ਬਖਸ਼ੇ, ਉਹੀ ਖੋਟਾ ਪਰਖਣ ਵਾਲਾ ਵੀ ਦੇਖਣ ਵਾਲਾ।
ਸਤਿਗੁਰੂ ਖੋਟਿਓ ਖਰੇ ਕਰੇ ਸਭ ਸਵਾਰ ਨਾਲ। ਹੁਣ ਦਸ ਨੇ ਪੰਕਤੀ ਪੜ੍ਹੀ ਆਨੰਦ ਸਾਹਿਬ ਦੇ ਵਿੱਚੋਂ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਥਾਂ ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆ ਭਰਮ ਦਾ ਫਿਰਦਾ ਮੂਲਾ ਖਤਰੀ ਕਿੰਨੀਆਂ ਜੂਨਾਂ ਭੋਗੀਆਂ, ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ, ਜੋ ਚਰਨਾਂ ਤੇ ਫੇਰ ਡਿੱਗਣਾ। ਇੱਥੇ ਬੜੀਆਂ ਮਿਸਾਲਾਂ ਬਾਬਾ ਜੀ ਸਾਖੀ ਸੁਣਾਉਣ ਲੱਗਾ, ਪਹਿਲਾਂ ਹੀ ਬੇਨਤੀ ਕਰਨਾ ਜੋ ਸਾਖੀ ਚੱਲ ਰਹੀ ਆ। 40 ਸਿੰਘ ਇੰਨੇ ਜੰਗ ਦੇ ਵਿੱਚੋਂ ਘੋਰ ਜੁੰਦ ਲੱਗਿਆ ਪਿਆ, ਜੁਸ਼ਨ 22 ਧਾਰ ਰਾਡੇ ਵਿਗੜੇ ਵੇ, ਰੰਗ ਜਿਹੜੀਆਂ ਫੌਜਾਂ ਚੜੀਆਂ ਪਈਆਂ। ਗੁਰਬਾਣੀ ਇਹ ਵੀ ਦੱਸਦੀ ਹੈ, ਸਾਹਿਬ ਸੰਕਟ ਮੈਂ ਭਾਈ ਦੂਸਰਾ ਮੇਰ ਸੁਣੀ ਬੈਠੇ ਨੇ, ਹੋਰ ਵੀ ਪਾਠੀ ਬੈਠੇ ਨੇ। ਗੁਰਬਾਣੀ ਸਾਹਿਬ ਸੰਕਟ ਮੈਂ ਸੇਵਕ ਭਜਾ, ਮਾਲਕ ਤੇ ਸੰਕਟ ਆਇਆ ਚਿਰੋਂ ਕਾਲ ਨਾ ਜੀਵੇ ਜੋ ਕੋਲ ਲੱਜਾ। ਮਾਲਕ ਸੰਕਟ ਮੈਂ ਸਾਹਿਬ ਸੰਕਟ ਮੈਂ ਸੇਵਕ ਭਜਾ, ਮਾਲਕ ਸੰਕਟ ਦੇ ਵਿੱਚ ਸੇਵਕ ਛੱਡ ਕੇ ਭੱਜ, ਚਿਰੋਂ ਕਾਲ ਨਾ ਜੀਵੇ, ਫਿਰ ਉਹਦੀ ਵੀ ਉਮਰ ਮੁੱਕੀ ਹੁੰਦੀ ਆ ਕਿ ਨੇੜੇ। ਚਿਰੋਂ ਕਾਲ ਨੇ ਜੇ ਦੋਹੋਂ ਕੋਲ ਲੱਜਿਆ, ਦੋਨੇ ਕੋਲਾਂ 'ਚ ਫਿਰ ਦਾਗ ਲੱਗਦਾ, ਇੱਥੇ ਵੀ ਦਰਗਾਹ 'ਚ ਵੀ। 49 ਸਿੰਘਾਂ ਨੇ ਸ਼ਹੀਦੀਆਂ ਵੀ ਪਾਤੀਆਂ, ਪਰ ਫਿਰ ਵੀ ਦਰਗਾਹ ਦੇ ਬੂਹੇ ਲੱਗੇ। ਉਧਰੋਂ ਗੁਰੂ ਸਾਹਿਬ ਜੰਗ ਦੀ ਸਮਾਪਤੀ ਹੋਈ ਅਤੇ ਗੁਰੂ ਕਲੀਆਂ ਵਾਲੇ ਟਿੱਬੀ ਸਾਹਿਬ ਤੋਂ ਚੱਲ ਕੇ ਜਿੱਥੇ ਤੰਬੂ ਸਾਹਿਬ ਗੁਰਦੁਆਰਾ ਬਣਿਆ, ਇੱਥੇ ਦੀ ਗੱਲ ਹੈ, ਮੁਕਤਸਰ ਸਾਹਿਬ, ਉੱਥੋਂ ਚੱਲ ਕੇ ਆਏ। ਬਰਦ ਨਿਰਖੁਸ਼ ਹੋ ਗਏ, ਕੁਰਬਾਨੀ ਕੀਤੀ ਸਤਿਗੁਰ ਜੀ ਕੇ, ਪਹਿਲਾਂ ਉਹ ਖੋਟੇ ਸੀ, ਹੁਣ ਗੁਰੂ ਸਾਹਿਬ ਬਰਦ ਦਿੰਦੇ ਆਉਂਦੇ ਨੇ, ਕੁਰਬਾਨੀ ਕੀਤੀ। ਆਹ ਮੇਰਾ 5000 ਹੀ ਆ, ਆਹ 5000 ਨਾਲ ਲੜਿਆ, 5000 ਸ਼ਹੀਦ ਕੀਤਾ, ਮਾਰੇ ਪਏ, ਆਹ 10000 ਹੀ ਆ, ਆਹ 20000 ਹੀ ਆ। ਬਰਦ ਦਿੰਦੇ ਦੇਖਿਆ ਭਾਈ ਮਹਾਂ ਸਿੰਘ ਜੀ ਸਹਿਗ ਦੇ ਸੀ, ਉਹਨਾਂ ਦੇ ਕੋਲ ਪਹੁੰਚ ਗਏ। ਸਹਿਜ ਦੇਖ ਕੇ ਸਾਧਨਾ ਕਲੀਆਂ ਵਾਲੇ ਸੱਚੇ ਪਾਤਸ਼ਾਹ ਨੇ ਆਪਣੇ ਪਾਸ 'ਤੇ ਸਿਰ ਧਰ ਲਿਆ। ਭਾਈ ਮਹਾਂ ਸਿੰਘ ਜੀ ਦਾ ਰੁਮਾਲ ਨਾਲ ਮੂੰਹ ਪੂਨੀ ਜਾਂਦੇ ਆ, ਆਵਾਜ਼ ਦਿੱਤੀ, ਮਹਾਂ ਸਿੰਘ ਅੱਖਾਂ ਖੋਲ। ਮਹਾਂ ਸਿੰਘ ਕੀ ਦੇਖ ਰਿਹਾ, ਕਲੀਆਂ ਵਾਲੇ ਸੱਚੇ ਪਾਤਸ਼ਾਹ ਬੁੱਕੜ ਚਲੇ ਬੈਠੇ, ਦਰਸ਼ਨ ਕਰਕੇ ਨਿਹਾਲ ਹੋ ਗਿਆ, ਬਰਾਗ ਰਾਗ ਪਿਆ ਧਾਹਾਂ ਮਾਰ ਕੇ ਰੋਈ ਜਾਂਦਾ। ਸਾਹਿਬ ਮਹਾਂ ਸਿੰਘ ਰੋਣਾ ਕਿਉਂ, ਮੰਗਦੇ ਨੇ ਚੀਜ਼ਾਂ ਤੇਰੀ ਕੁਰਬਾਨੀ, ਲੋਕ ਦਾ ਰਾਜ ਮੰਗ, ਜੋ ਮੰਗ ਉਹੀ ਦੇਵਾਂਗੇ, ਕਿਉਂ ਰੋਣਾ? ਕਹਿ ਸੱਚੇ ਪਾਤਸ਼ਾਹ ਮੈਂ ਕੋਈ ਦੁੱਖਾਂ ਨੂੰ ਸੱਟਾਂ ਨੂੰ ਨਹੀਂ ਰੋਂਦਾ, ਚੰਡਾਂ ਨੂੰ ਨਹੀਂ ਰੋਂਦਾ, ਹੋਰ ਮੈਂ ਤਾਂ ਰੋਣਾ ਵੀ ਇਹੋ ਜਿਹਾ ਸਾਨੂੰ ਗੁਰੂ ਮਿਲਿਆ, ਅਸੀਂ ਬੇਮੁੱਖ ਹੋ ਕੇ ਬਦਾਵਾਂ ਲਿਖ ਕੇ ਆ ਗਏ, ਮੈਂ ਉਹ ਸਮੇਂ ਨੂੰ ਰੋਣਾ ਸੱਚੇ ਪਾਤਸ਼ਾਹ 49 ਸ਼ਹੀਦ ਹੋਏ ਵੇ, ਉਹਨਾਂ ਨੂੰ ਜਗ੍ਹਾ ਨਹੀਂ ਹੈ ਕਿ ਮੈਨੂੰ ਵੀ ਕਿੱਥੇ ਮਿਲਣੀ ਆ, ਕਿਰਪਾ ਕਰੋ ਜਿਹੜਾ ਬਦਾਵਾ ਲਿਖਿਆ ਮੈਂ ਉਹ ਪਾੜੋ, ਸਾਨੂੰ ਅੱਗੇ ਥੌਮ ਮਿਲਦੀ। ਉਸ ਮੌਕੇ ਸਤਿਗੁਰਾਂ ਨੇ ਬਾਬਾ ਜੀ ਸਾਰਾ ਕੁਛ ਗੁੱਸੇ ਵਜਾੜਿਆ ਹੀ ਸੀ, ਸਾਰੀਆਂ ਚੀਜ਼ਾਂ, ਕਿੰਨੇ ਕਿੰਨੇ 125 ਲੱਖ ਦੇ ਤੰਬੂ, ਹਾਥੀ, ਘੋੜੇ, ਪਰ ਉਹ ਬਦਾਵਾ ਸੀ ਨਾ ਕਿ ਮੈਂ ਵੀ ਸਤਿਗੁਰੋੜੀ, ਧਨ ਬੜਾ ਲੁੱਟ ਸਭ, ਪਰ ਉਹ ਜਿਹੜਾ ਬਦਾਵਾ ਸੀ ਬਾਬਾ ਜੀ ਦਾਸ ਨੇ ਸੁਣਿਆ ਨਾ ਵੀ ਉਹ ਬਦਾਵਾ ਗੁੱਸੇ ਨੇ ਕੋਲੇ ਰੱਖਿਆ ਸੀ, ਕੰਮ ਕਰ ਸਕਦੇ ਵੀ ਉਹਨਾਂ ਨੇ ਆਉਣਾ ਸਮੇਂ ਨਾ ਇਹ ਬਦਾਵਾ ਸਾਹਮਣੇ ਪਾੜਾ, ਉਹਨਾਂ ਨੇ ਉਹਨਾਂ ਨੂੰ ਪਤਾ ਲੱਗ ਜਾਏ। ਉਸ ਮੌਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਬਦਾਸ ਸੀ ਉਹ ਦਿਖਾ ਕੇ, ਲੈ ਮਹਾਂ ਸਿੰਘ ਧਰਮ ਰਾਜ ਦਰ ਕਾਗਜ਼ ਫੜ ਜਾਂ ਨਾਨਕ ਲੇਖਾ ਸਮਝਾ, ਸਾਹਮਣੇ ਬਦਾਵਾ ਪਾੜ ਕੇ 40 ਦੇ 40 ਮੁਕਤ ਕਰਕੇ ਦਰਗਾਹ ਦੇ ਵਿੱਚ ਪਹੁੰਚੇ। ਗੱਲ ਚੱਲੀ ਸੀ ਮੂਲੇ ਖੱਤਰੀ ਦੀ, ਉਹ ਕਿਉਂ ਮਿੰਟ ਬੇਮੁੱਖ ਹੋ ਕੇ ਇਸ ਤਰ੍ਹਾਂ ਜੂਨਾ ਪਾ ਇਹਨਾਂ ਲਾੜ ਰਿਹਾ, ਗੁਰਬਾਣੀ ਵੀ ਸੱਤ ਹੈ, ਗੁਰੂ ਨਾਨਕ ਸੋਹਣਿਆ ਪੇਖਿਆ ਸਿਫਰ ਗੜਵਾਸ ਨਾ ਪੈ ਬਾਮੀਆਂ, ਇਹਦਾ ਫਰਕ ਹੈ ਮੰਨਣ ਦਾ, ਸੁਣਿਆ ਵੇਖਿਆ। ਹੁਣ ਬਾਬਾ ਜੀ ਨੂੰ ਥਾਲ ਭਰ ਲਓ, ਪਦਾਰਥ ਪਾ ਲਓ, ਦੇਖੀ ਜਾਂਦਾ ਜਾਂ ਸੁਣੀ ਜਾਂਦਾ, ਫਿਰ ਦੇਖੀ ਵੀ ਜਾਂਦਾ, ਸਾਹਮਣੇ ਆ ਗਿਆ ਪਿਆ। ਜਿੰਨਾ ਚਿਰ ਆਪਾਂ ਛਕੀਏ ਨਾ ਨਾ ਖਾਈਏ ਨਾ, ਭੁੱਖ ਨਹੀਂ ਮਿਲਦੀ, ਸਵਾਦ ਹੀ ਨਹੀਂ ਆਉਂਦਾ, ਕਿੰਨਾ ਕਿੰਨੇ ਪਦਾਰਥ ਹੋਣ, ਉਦੋਂ ਭੁੱਖ ਮਿਟੂ ਜਦੋਂ ਖਾਵਾਂਗੇ ਫਿਰ ਤਾਕਤ ਵੀ ਮਿਲੂਗੀ। ਗੁਰੂ ਨਾਨਕ ਨੇ ਸੁਣਿਆ ਵੇਖਿਆ, ਬਾਬਾ ਜੀ ਇਵੇਂ ਨੇ ਬਚਨਾ ਪੇ ਸੁਣ ਲਿਆ ਤੇ ਕਿਆ ਪਿਆ ਹੈਗਾ ਖਾਧਾ ਨਹੀਂ, ਇਵੇਂ ਨੇ ਬਚਨ ਸੁਣਤਾ ਲਿਆ, ਉਹਨੂੰ ਧਾਰ ਨਹੀਂ ਕੀਤਾ ਖਾਣ ਨੂੰ, ਤਾਂ ਕਰਕੇ ਜੁਨੀਆ ਭੋਗਦਾ ਬੰਦਾ। ਜਦੋਂ ਬਚਨ ਮੰਨੂ ਫਿਰ ਮੁਕਤ ਪਾਏ, ਲਾਗਤਾ ਨਹੀਂ ਸਾਨੂੰ ਸਭ ਸੁਣਾਏ। ਇਸ ਤਰ੍ਹਾਂ ਸਾਧ ਸੰਗਤ ਜੀ ਗੁਰੂ ਸਾਹਿਬ ਫਿਰ ਵੀ ਲਾਜ ਰੱਖਦੇ ਨੇ, ਪਰ ਦੇਖੋ ਸਾਖੀਆਂ ਜਨਮ ਸਾਖੀ ਸਾਖੀ ਹੈ। ਗੁਰੂ ਨਾਨਕ ਸਾਹਿਬ ਜਾ ਰਹੇ ਨੇ ਤੇ ਇੱਕ ਬਿਰਧ 'ਤੇ ਨਿਗਾਹ ਪਈ, ਕਹੇ ਬਿਰਧਾ ਹੋਰ ਪਿਛਲੀ ਹੋ ਗਈ, ਬੜਾ ਕੁਛ ਕਰ ਲਿਆ, ਲੈ ਤੁਹਾਨੂੰ ਦਰਗਾਹ ਨੂੰ ਭੇਜੀਏ ਮੁਕਤੀ ਕਰੀਏ। ਕਹਿੰਦਾ ਮੈਂ ਨਹੀਂ ਮੁਕਤੀ ਲੈਣੀ, ਕਿਉਂ?
मैं पर बाहर दी बच्चा मैं इतने पैदा घर है बच्चे सामने सब कुछ कर रहे मेरे बिना किमें सरू वह कहते चली जाता हों नहीं तेरी मर्जी गुरु साहब अगे चले गए शरीर मगरों छड़ गया हूँ घर च फुरना सी ओदा बे मैं घर पढ़ना वो कुछ मरण तो पहला कुदरती कत्ते का महीना सी बल जल हो बुढ़ा होया बजुर्ग कहना हूँ किमें खेती चलू यदा काम नहीं दिता वह बल्द मरिया वह फुरना सी बेना घर बल्द नहीं तो बुढ़ा मर के बल्द बनया भी इन्होंने घर का काम नहीं चलता बल्द है बल्द बनया हूँ बल्द दो तीन साल बैठ कर जोड़ हो जोड़न वाला हो जाता दस में देखिया घर रह चीजा तीन साल बाद बैठ कर जोड़ना बल्द जो बन गया वो जोड़िया गया तो वह दूसरा फिर गुरु नानक साहब का गेड़ा कहने हूँ पंजाली खाने का दूसरा प्राणियां होने चलद चल कहता नहीं जे मैं हूँ गया तो खेती नहीं चलनी मैं तो इन्हें खेती है मैं तो मैं नहीं जाना जवाब देता पहला भी नहीं गया बल्द भी बन गया फिर नहीं असि साड़ी ये हालत है हूँ बल्द बनने होंगे खून खूनिया पट्ठे चले तो बगल सी नीवा कहता ये तो सौ जाते हैं सारे बल्द नीवें अपना बगल तो जे चोर आ जाने की करेंगे बड़ा कम सुनता है चोर आ जाएंगे पैर बोल के दस नहीं सकता भी थोड़ा जो बगला नीम है बल्द सी उदों आ गुरु साहब ने कहा कहते चल हूँ कहना नहीं खेती का कम है मैं तो हल्के रहना इन्होंने जो सुधारे भी बगल नीम है चोर ना आ जान वो बैरक बल्द मर गया तो कुत्ता बन गया कुत्ता बन के उत्थे बहिंदा गा कंध ते भी कोई आ ना जान हूँ कुत्ता भी थोड़ा पता थोड़ी उम्र होंगी है कुछ फेर गेड़ा बढ़िया गुरु साहब देखो गुरु साहब तो मेहरा कर दिया मूले खती तो मेहर कीतियाँ हूँ भी करी जाते न पर जिसने किया सिरक बेड़ा पार हो गया गल है सिरक जिस वेले फिर गुरु नानक साहब एक क्यों मरदानिया वह बैठा कुत्ता बनया कहते थोड़ा बचन तो मनिया नहीं कहते चल हूँ देख लें कहने क्यों हूँ जूठी रोटी खाना है कुट भी देंदे तेन कई बार ही चल हूँ लै चल दी है कहते इतों चोर लुट के लै जाएंगे मैं पहरा दिना फिर भी नहीं मनिया मत तकड़ी वीडी साखी आ उस तो बाद कुत्ता मन बन के कई जूना भो के कीड़ा बनया गंदी नाली च बैठा गुरु नानक साहब का फिर पर पूरे गुरु की आप बड़ियाई है पूरा गुरु शरदा नहीं आप मुक्त मुक्त करे संसार नाल जंग को सदा नमस्कार कहने मरदानिया इतने कुत्ता सी पता किधर गया कहीं पता नहीं सच्चे पा कहना कीड़ा बनया पाया उतों लिया कड के पानी में धो के यदि हूँ मुक्ति करिए उतों कड लिया नको ना खर कहते हूँ लै चलो इस तरह गुरु फिर भी नहीं छड़ता आप मुक्त मुक्त करे संसार इतने कही चीज़ होगी आसा रहेगी घर चर असासी माया के बंधन च फसे पे हैं इन्हें तो खेड़ा नहीं छोड़ता उदा फुरना भी घरे मैं बच्चे साहब का बुढ़ा है फुरना ये बल्द नहीं इन्हें मर गया मैं बल मैं मदार करनी सी बैठका बन गया इतों चोर ना आ जा कुत्ता बन गया ये साखी है ना हूँ गुरबाणी सुनो गुरबाणी जहां आसा तहां बस गुरबाणी च दसिया है भी अंतकाल जो लक्ष्मी सिमर है जो वह बुढ़ा फुरना रहा जूना भोगी गया इधर दसा भी जो मरदा बंदा जो है फुरना रहे ना वो है भोगना अंतकाल जो लक्ष्मी सिमरा सिमर है ऐसी चिंता मह जय मर है सर्व जोन बल बल उतर है रह गया घर च फुरना माया च सप बन के माया च रहा है अरे भाई गोविंद नाम मत विसरा है हे परमात्मा का नाम नहीं विसरना चाहिए जूना नहीं ऐ भोगना है अगे अंतकाल जो स्त्री सिमर है ऐसी चिंता में डर है बेसवा जो बड़ बल उतर है फिर जो स्त्री च फुरना रह गया फिर आप स्त्री का रूप बनना पैदा अंतकाल जो लड़के सिमर है अखीर जिम दास उत्थे मसा दिता वो सुता रहेगी भी मैं घर बच्चों की राखी है घरें हैं फिर दूसरा मर के फिर बड़ की जूनी पिया कुत्ते की जूनी पिया कीड़े की जूनी अंतकाल जो लड़के सिमर है अंतकाल मेरे पुत्र न आ बाहर भेजना से बहरों आया नहीं इनू ब्याहना सी हले ऐ करना सी वो सुता रह गई पुत दी अंतकाल जो लड़के सिमरा इसी चिंता बन गया मरा सोकुर जोन बल बल उतरा सूर की जून बनता कहते सूर की जून बारह होंगे
ਇਦੋਂ ਅੱਗੇ ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿੰਦੇ ਮਰੈ ਪ੍ਰੇਤ ਜੂਣ ਬਲ ਬਲ ਉਤਰੈ ਅੰਤ ਕਾਲ ਕੋਠੀ ਨਿਗਾਹ ਰਹਿ ਗਈ ਬਈ ਮਸਾਂ ਬਣਾਈ ਸੀ ਇਹਨੇ ਲੱਖ ਲਾਇਆ ਸੀ ਤਾਂ ਬਾਲੀ ਸੋਹਣੀਆਂ ਛੱਡ ਚੱਲਿਆ ਬਈ ਪ੍ਰੇਤ ਬਣ ਕੇ ਫਿਰ ਉੱਥੇ ਫਿਰ ਰਹਿੰਦਾ ਉੱਥੇ ਜੇ ਮਾੜਾ ਜਿਹੋ ਜਿਹੇ ਫਿਰ ਲੋਕ ਬਾਹਰੋਂ ਲਿਆਉਂਦੇ ਨੇ ਉਹੀ ਬੁੜੇ ਨੂੰ ਜਿਹੜਾ ਕਹਿੰਦੇ ਹੁੰਦਾ ਜਾਂ ਘਰ ਫਿਰ ਕਹਿੰਦੇ ਪ੍ਰੇਤ ਨੂੰ ਕੱਢੋ ਕਿਵੇਂ ਕਰੋ ਭਾਵੇਂ ਮਤਲਬ ਫਿਰ ਪ੍ਰੇਤ ਬਣਦਾ ਇਦੋਂ ਅੱਗਿਆ ਜੇ ਬਾਹਲੀ ਮਿਹਰ ਹੋਵੇ ਅੰਤ ਕਾਲ ਨਾਰਾਇਣ ਸਿਮਰੈ ਬਾਅਦ ਪ੍ਰੋਣ ਤੇਰਾ ਮੁਕਤਾ ਪੀਤਾ ਅੰਬਰ ਮਾਂ ਘਰ ਦਾ ਬਸ ਅੰਤ ਕਾਲ ਦਾ ਪਰਮਾਤਮਾ ਨੂੰ ਯਾਦ ਕਰਦਾ ਸਾਰੀਆਂ ਚੀਜ਼ਾਂ ਫਿਰ ਪਰਮਾਤਮਾ ਸਭ ਕੁਛ ਦੇਖ ਲਿਆ ਝੂਠ ਸਾਰਾ ਕਿਰਪਾ ਕਰੋ ਫਿਰ ਉਹਦੇ ਹਿਰਦੇ 'ਤੇ ਪਰਮਾਤਮਾ ਕੇ ਵਹਿ ਜਾਂਦਾ ਇਸ ਤਰ੍ਹਾਂ ਕਰਕੇ ਜਿਹੜੀ ਸੋਤਾ ਹੁੰਦੀਆਂ ਜਹਾਂ ਆਸਾ ਤਹਾਂ ਵਾਸਾ ਇਹਦੇ ਵਿੱਚੋਂ ਫਿਰ ਸਾਨੂੰ ਗੁਰੂ ਕੱਢਦਾ ਇੱਕ ਸਾਖੀ ਹੋਰ ਸੁਣਾਉਂਦੀਆਂ ਮਾਰਗ ਕਿਵੇਂ ਮੁਕਤ ਕਰਦਾ ਧੰਨ ਧੰਨ ਬਾਬਾ ਜੀ ਸਤਿ ਮਹਾਰਾਜ ਜਿਹਨਾਂ ਦਾ ਭਾਅ ਜਨਮ ਦਿਹਾੜਾ ਮਨਾ ਰਹੇ ਹਾਂ ਦਿੱਲੀ ਚਲੇ ਗਏ ਹੋ ਸਾਰਾ ਭਾਈ ਮੇਲ ਸੁਣੀ ਜਾਂ ਪਾਠੀ ਵੀ ਗਏ ਸੀ ਉੱਥੇ ਉਹ ਕੋਤਰੀਆਂ ਚੱਲੀਆਂ ਸੀ 1963 ਦੇ ਵਿੱਚ ਪੰਜਵੇਂ ਮਹੀਨੇ ਉੱਥੇ ਬਿਰਲੇ ਸੇਠ ਦੇ ਮੰਦਰ ਦੇ ਨਾਲ ਹੀ ਬਾਬਾ ਜੀ ਦਾ ਦਿਮਾਗ ਲੱਗਦਾ ਸੀ ਬੜਾ ਇਕੱਠ ਹੁੰਦਾ ਸੀ ਦਿੱਲੀ ਦਾ ਨਾਲ ਹੀ ਸੜਕ ਦੇ ਫਿਰ ਜੰਗਲ ਲੱਗਦਾ ਸੀ ਉੱਥੇ ਜੰਗਲੀ ਜਾਨਵਰ ਵੀ ਰਹਿੰਦੇ ਸੀ ਇੱਕ ਦਿਨ ਰਾਤ ਨੂੰ ਬਾਬਾ ਜੀ ਨੂੰ ਨਿਤਨੇਮ ਕਰਕੇ ਕਰੀ ਜਾਂਦੇ ਸੀ ਅਤੇ ਗਿੱਦੜ ਦਾ ਬੱਚਾ ਨਿਕਲਿਆ ਛੋਟਾ ਜਿਹਾ ਬਾਬਾ ਜੀ ਆਸਣ ਕੋਲ ਆ ਗਿਆ ਹੁਣ ਬਾਬਾ ਜੀ ਦਾ ਪਤਾ ਸੀ ਕੌਣ ਹੈ ਉਹ ਕੋਲੇ ਆ ਕੇ ਚਰਨਾਂ ਦੀਆਂ ਨੇ ਬਾਬਾ ਜੀ ਹੱਥ ਫੇਰ ਲੱਗ ਗਏ ਕੋਲੇ ਹੀ ਬਹਿ ਗਿਆ ਸੋਝੀ ਸਿਉਣੀ ਪਿਛਲੀ ਵੀ ਇੱਥੋਂ ਹੀ ਮੈਨੂੰ ਬਚਣ ਹੋਇਆ ਇੱਥੋਂ ਹੀ ਮੇਰਾ ਭਲਾ ਹੋਇਆ ਉਹ ਕੋਲੇ ਰਾਤ ਨੂੰ ਰਿਹਾ ਸੰਤ ਮਹਾਂਪੁਰਖ ਸਤਿਕਾਰਯੋਗ ਬਾਬਾ ਸਾਧ ਸਿੰਘ ਜੀ ਬਾਬਾ ਜੀ ਹਜ਼ੂਰ ਗਏ ਉਹ ਤੜਕੋ ਇਸ਼ਨਾਨ ਕਰਾਉਣ ਗਏ ਦੇਖਿਆ ਤਾਂ ਗਿੱਦੜ ਦਾ ਬੱਚਾ ਕੋਲ ਕਹਿੰਦੇ ਬਾਬਾ ਜੀ ਆ ਗਿੱਦੜ ਦਾ ਬੱਚਾ ਕਿੱਥੋਂ ਆ ਕਹਿੰਦੇ ਆ ਗਿਆ ਇੱਥੋਂ ਜੰਗਲ ਮੈਂ ਸਿੱਟ ਕੇ ਆਉਣਾ ਪੜਾ ਨਾ ਇਹਨੂੰ ਨਹੀਂ ਸਿੱਟਣਾ ਬਾਬਾ ਇਸ਼ਨਾਨ ਕਰਾਇਆ ਮਰੋ ਜਲ ਪਾਣੀ ਸਿਖਾਇਆ ਬਾਬਾ ਜੀ ਨੂੰ ਜਿਹੜਾ ਬਾਬਾ ਨੂੰ ਜਲ ਪਾਣੀ ਸਿਖਾਇਆ ਨਾਲ ਮਿਠਾਈ ਵੀ ਸੀ ਉਹ ਬਾਬਾ ਨੇ ਆਪ ਛੱਕ ਸੀ ਪ੍ਰਸ਼ਾਦ ਉਹਨੂੰ ਦਿੱਤਾ ਮਾਂ ਅਗਲੇ ਦਿਨ ਪਤਾ ਲੱਗਿਆ ਬਾਬਾ ਜੀ ਕੋਲ ਗਿੱਦੜ ਦਾ ਬੱਚਾ ਇੱਕ ਜਿਹੜਾ ਡਾਵੇ ਉਹੀ ਦੇਖੇ ਸੇਵਾਦਾਰ ਜਦੋਂ ਬਾਬਾ ਜੀ ਕੁਛ ਵੀ ਛਕਣ ਅਸੀਂ ਪ੍ਰਸ਼ਾਦ ਉਹਨੂੰ ਵੀ ਦੇਣ ਬਾਹਰ ਹੱਸਣ ਕਹਿੰਦੇ ਵੀ ਗਿੱਦੜ ਦਾ ਬੱਚਾ ਸੀ ਪ੍ਰਸ਼ਾਦ ਆਪਾਂ ਨੂੰ ਮੰਗਿਆ ਨੂੰ ਨਹੀਂ ਮਿਲਦਾ ਬਾਬਾ ਜੀ ਸੀ ਪ੍ਰਸ਼ਾਦ ਫਿਰ ਬਾਬਾ ਜੀ ਕਹਿਣ ਬਿੰਗਮਾਂ ਨੂੰ ਹੱਸ ਕਹਿੰਦੇ ਨਵਾਓ ਸਾਬਣ ਨਾਲ ਨਵਾਓ ਨਾਲੇ ਬਿੰਗਮ ਖੇਡ ਨੂੰ ਉਹਦੇ ਨਾਲ ਨਾਲੇ ਸਾਬਣ ਨਾਲ ਮਾਤਲ ਕਿ ਉੱਥੇ ਬਾਬਾ ਜੀ ਨੇ ਕੋਲੇ ਰੱਖਿਆ ਗਿੱਦੜ ਦਾ ਬੱਚਾ ਉੱਥੋਂ ਬਾਬਾ ਜੀ ਦੇਹਰਾਦੂਨ ਤਿਆਰ ਹੋ ਗਏ 14 ਦਿਨ ਜਾ ਕੇ ਦੇਹਰਾਦੂਨ ਲਾਏ ਜਦੋਂ ਜਾਣ ਦਾਹਰ ਤਰੀਕਾ ਇਤਿਹਾਸ ਵਿੱਚ ਲਿਖੀਆਂ ਵੀ ਦਸ ਕੋਲ ਡੈਡੀ ਸੀ ਬਾਬਾ ਜੀ ਮੇਰਾ ਉਹ ਲਿਖੀਆਂ ਵੀ ਹੈ ਜਦੋਂ ਜਾਣ ਲੱਗੇ ਬਾਬਾ ਜੀ ਕਹਿੰਦੇ ਗਿੱਦੜ ਦਾ ਬੱਚਾ ਵੀ ਨਾਲ ਬਿਠਾਓ ਜਿਹੜੇ ਠੇਲ 'ਚ ਅਸੀਂ ਬਹਿੰਦੇ ਹੋ ਨਹੀਂ ਕਹਿੰਦੇ ਹੈ ਗਿੱਦੜ ਦਾ ਬੱਚਾ ਵੀ ਨਾਲ ਹੀ ਬਿਠਾ ਲਿਆ ਚਲੋ ਉੱਥੇ ਰਹਿ ਗਏ ਉੱਥੇ ਫਿਰ ਬਾਬਾ ਨੇ ਆਪ ਲਿਆ ਸਿਰ ਕੋਲ ਰੱਖਿਆ ਗਰਮੀ ਦੀ ਰੁੱਤ ਸੀ ਉਹ ਜੇਠਾੜ ਦਾ ਮਹੀਨਾ ਕਹਿਣ ਨਵਾਓ ਇਹਨੂੰ ਸਮਾਰ ਕੇ ਨਵਾਓ ਜਦੋਂ ਅੰਗੂਰ ਸ਼ਕਲ ਬਾਬਾ ਜੀ ਉਹਨੂੰ ਸੀ ਪ੍ਰਸ਼ਾਦ ਬਿਸਕੁਟ ਉਹਨੂੰ ਸੀ ਪ੍ਰਸ਼ਾਦ ਸੰਗੀ ਵੀ ਹੱਸਣ ਅਤੇ ਬਹਿੰਗ ਵੀ ਆਖਿਰਕਾਰ ਨੂੰ ਤਾਂ ਸਮਾਂ ਆਇਆ ਨਾ ਇੱਕ ਦਿਨ ਅਤੇ ਕੁਦਰਤ ਜੀ ਉਹ ਨੇੜੇ ਆਇਆ ਬਾਬਾ ਜੀ ਕਿਉਂ ਬਈ ਤੇਰਾ ਸਾਫ ਤਾਂ ਪੂਰਾ ਕਰ ਦੀਏ ਬਚਨ ਕਰਕੇ ਚਰਨ ਆਇਆ ਉੱਥੇ ਹੀ ਲਿਟ ਕੇ ਸੌ ਗਿਆ ਬਾਬਾ ਜੀ ਕਹਿਣ ਲੱਗੇ ਵੀ ਇਹਨੂੰ ਨਵਾਓ ਹੋ 7 ਵਜੇ ਬਾਬਾ ਜੀ ਦਾ ਬਚਨ ਮਿਲਣਾ ਸੀ ਨਵਾ ਕੇ ਕਹਿੰਦੇ ਐਂ ਕਰੋ ਚਿੱਟਾ ਕੱਪੜਾ ਲਓ ਖੱਫਣ ਪਾਓ ਇੱਥੇ 7 ਵਜੇ ਕਹਿੰਦੇ ਐਂ ਕਰੋ ਖੂਹ ਸੀ ਉੱਥੇ ਇੱਕ ਸੁੱਕਿਆ ਵਿੱਚੋਂ ਉਹ ਵੱਡੀ ਸਾਖੀ ਹੈ ਕਹਿੰਦੇ ਮੈਂ ਉੱਥੇ ਜਾ ਕੇ ਨਾ ਪਰਿਓ ਮਾਉਣ ਨਾ ਪਾਸੇ 'ਤੇ ਦੰਬ ਕੇ ਆਓ ਅਤੇ 5 ਸਿੰਘ ਜਾਓ ਕੀਰਸੋਲਾ ਪੜ੍ਹ ਕੇ ਆਓ 7 ਵਜੇ ਜਿਹਨਾਂ 5 ਸਿੰਘ ਕਿਹੜੇ ਸੀ ਭਾਈ ਕੀ ਸਮਾਹ ਤੋਂ ਭਾਈ ਮੁਖਤਿਆਰ ਸਿੰਘ ਬਾਈ ਕਹਿੰਦੇ ਸੀ ਜਗਤ ਸਿੰਘ ਗਿਆਨੀ ਅਤੇ ਭਜਨ ਸਿੰਘ ਵੱਡਾ ਅਤੇ ਦਾਸ ਬਾਬਾ ਜੀ ਮੇਲਾ ਹਰਕਾ ਇੱਕ ਸੀਗਾ ਗੋਪਾਲ ਜੋੜੀ 5 ਸਿੰਘ ਗਏ ਉਹਨੂੰ ਦਫਨਾ ਕੇ ਕੀਰਸਲਾ ਪੜ੍ਹ ਕੇ ਹੱਸਦੇ ਹੱਸਦੇ ਬਾਬਾ ਜੀ ਬਾਬਾ ਜੀ ਐਡੇ ਕੌਫ ਕਰ ਦੱਸੋ ਦਾ ਸੀ ਕੌਣ ਸੀ ਇਹਨੇ ਕੀਰਸਲਾ ਪੜਾਇਆ ਨਵਾਇਆ ਅਤੇ ਖੱਫਣ ਪਾਇਆ ਦੱਬਿਆ ਸਭ ਕੁਝ ਇੰਨਾ ਚਿਰ ਤੁਹਾਡਾ ਸੀ ਪ੍ਰਸ਼ਾਦ ਖਾਧਾ ਸੀ ਕੌਣ ਕਹਿੰਦੇ ਤੁਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ ਨਹੀਂ ਬਾਬਾ ਜੀ ਦੱਸੋ ਕਹਿੰਦੇ ਸੁਣ ਲਓ ਜਿਹਨੂੰ ਆਪਣੇ ਹਰ ਮੰਦਰ ਦੀ ਸੇਵਾ ਚੱਲਦੀ ਸੀ ਨਾਨਸਰ ਸੰਗਤਾਂ ਜ਼ੋਰ ਨਾਲ ਸੇਵਾ ਕਰ ਰਹੀਆਂ ਸੀ ਇਹ ਵੀ ਵਿਚਾਰਾ ਸੇਵਾ ਕਰਨ ਆਇਆ ਸੀ ਪਰ ਮਨ ਕਮਜ਼ੋਰ ਸੀ ਇਹਦਾ ਜਦੋਂ ਸੇਵਾ ਚੱਲੀ ਤੋਹਾਂ ਟਾਹਾਂ ਭੱਜੇ ਫਿਰਨ ਸਾਰੇ ਖੜਕਾ ਹੋਵੇ ਬੱਠਲਾਂ ਦਾ ਤਾਹਾਂ ਤੋਂ ਸਿੱਟੀ ਜਾਣ ਥੱਲੇ ਨੂੰ ਅਤੇ ਇਹ ਤੁਰਿਆ ਫਿਰੇ ਸਾਡੇ ਮੂਹਰੇ ਆ ਅਸੀਂ ਆਖਿਆ ਭਾਈ ਤੂੰ ਵੀ ਸੇਵਾ ਕਰ ਨਾ ਮਤਲਬ ਡਰ ਲੱਗਦਾ
ਫੇਰ ਕਹਾਂਗੇ ਫੇਰ ਮੁੜ ਕੇ ਆਓ ਭਾਈ ਵਿਹਲੇ ਨਹੀਂ ਰਹੀਦਾ ਹੁੰਦਾ ਸੇਵਾ ਕਰ ਲੈ ਨਾ ਬਾਬਾ ਜੀ ਮੇਰਾ ਬੱਠਾ ਵੱਜੋ ਕੇ ਮੰਦਰ ਫੇਰ ਤਿੰਨ ਚਾਰ ਵਾਰੀ ਨਾ ਗਿਆ ਤਿੰਨ ਚਾਰ ਵਾਰੀ ਬਚਨ ਕੀਤਾ ਇਹ ਮੰਨਿਆ ਹੀ ਨਾ ਕਿਉਂਕਿ ਸਾਡੀ ਦਸਵਾਂ ਮਿਲ ਗਿਆ ਭਾਈ ਤੂੰ ਡਰ ਖਾਲਸਾ ਸੰਘ ਰੂਪ ਨੇ ਤੂੰ ਤਾਂ ਗਿੱਦਰਾਂ ਡਰੀ ਜਾਂਦਾ ਗਿੱਦਰਾਂ ਗਿੱਦਰ ਵਾਲਾ ਆਹ ਬੱਚਨ ਚੱਲ ਗਿਆ ਉਹਨੂੰ ਗਿੱਦਰਵਾਨਾ ਪਿਆ ਪਰ ਨਾਨਸਰ ਸਾਧਾ ਨੂੰ ਸੇਵਾ ਕਰਨ ਆਇਆ ਸੀ ਫਿਰ ਮੈਨੂੰ ਫਲਤਾ ਮਿਲਣਾ ਸੀ ਇਸ ਕਰਕੇ ਦਾ ਹੁਣ ਆਧਾਰ ਹੋਇਆ ਇਸ ਤਰ੍ਹਾਂ ਕਰਕੇ ਭਾਈ ਐਸੇ ਗੁਰੂ ਕੋ ਬਲ ਬਲ ਜਾਈਏ ਆਪ ਮੁਕਤ ਮੋਹੇ ਤਾਰੇ ਰਾਮ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਚਲਾਇਆ ਕਰਦੀ ਆ ਦੁਨੀਆਂ ਹਾਂ ਗੁਰਬਾਣੀ ਵੀ ਦੱਸਦੀ ਹੈ ਜਨ ਜਪਿਆ ਤਿਸਕਾ ਬਲਿਹਾਰ ਤਿਸਕਾ ਸੰਗ ਤਰੈ ਸੰਸਾਰ ਜਿਨ੍ਹਾਂ ਨੇ ਜਪਿਆ ਉਹਨਾਂ ਦੀ ਭਾਈ ਸੰਗਤ ਕਰਕੇ ਤਰਦੀ ਵੀ ਹੈ ਜਿੰਨੀ ਨਾਮ ਧਿਆਇਆ ਗਏ ਸਤਕਾਲ ਨਾਨਕ ਤੇਮ ਖੁਜਲੇ ਕੇਤੀ ਛੁੱਟੀ ਨਾਨ ਐਸੇ ਗੁਰ ਕੋ ਬਲ ਬਲ ਜਾਈਏ ਆਹ ਮੁਕਤ ਮੋਹਿ ਤਾਰੇ ਗੁਰ ਦੀ ਜ਼ਰੂਰ ਲੋੜ ਹੈ ਗੁਰੂ ਤੋਂ ਬਿਨਾਂ ਦਾਸ ਨੇ ਦੱਸ ਦਿੱਤਾ ਪਹਿਲਾਂ ਬਈ ਗੁਰੂ ਕੋਲੋਂ ਹੀ ਮੁਕਤੀ ਆ ਕੇ ਹੋਣੀ ਹੈ ਪਰ ਗੁਰੂ ਵੀ ਫਿਰ ਭਾਗਾਂ ਨੇ ਮਿਲਣਾ ਗੁਰ ਪੂਰਾ ਭੇਟਿਓ ਵੱਡ ਜਦੋਂ ਭੇਟਾ ਗਿਆ ਮਿਲਣ ਨੂੰ ਜਦੋਂ ਵੱਡੇ ਕਿਸਮ ਦੀ ਜਾਗਦੀ ਹੈ ਜਿੱਥੋਂ ਵਿਛੜਿਆ ਹੁੰਦਾ ਉਸੇ ਗੁਰੂ ਕੋਲ ਫੇਰ ਆ ਕੇ ਛੁਟਕਾਰਾ ਹੁੰਦਾ ਗੁਰਪੂਰਾ ਭੇਟਿਓ ਵੱਡ ਭਾਗੀ ਮਨਾ ਪਿਆ ਅਰਗਾਸਾ ਕੋਈ ਨਾ ਪਹੁੰਚਣਹਾਰਾ ਦੂਜਾ ਆਪਣੀ ਸਹਿਬਕਾ ਪ੍ਰਵਾਸਾ ਪੂਰਾ ਜਦੋਂ ਜਾਂਦਾ ਗੁਰੂ ਆਪੇ ਖਿੱਚ ਕੇ ਨੇੜੇ ਕਰ ਲਿਆ ਗੁਰਪੂਰੇ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਫਿਰ ਗੁਰਪੂਰਾ ਗੁਰੂ ਕਿਰਪਾ ਕਰਦਾ ਗੁਰਪੂਰੇ ਕਿਰਪਾ ਧਾਰੀ ਪਰ ਪੂਰੀ ਲੋਚ ਹਮਾਰੀ ਇਸ ਕਰਕੇ ਭਾਈ ਗੁਰੂ ਦੀ ਜ਼ਰੂਰ ਲੋੜ ਹੈ ਤੀਸਰੇ ਪਾਤਸ਼ਾਹ ਦੀਆਂ ਮਿਸਾਲਾਂ ਕਿੰਨੀ ਤਪੱਛਿਆ ਕਿੰਨੀ ਭਗਤੀ ਵੀਹ ਵਾਰੀ ਗੰਗਾ 'ਤੇ ਗਏ ਤੁਰ ਕੇ ਦੇਖੋ ਗੰਗਾ 'ਤੇ ਵੀ ਵੀਹ ਵਾਰੀ ਜਾ ਕੇ ਨਹਾਏ ਯਾਤਰਾ ਵੀ ਕੀਤੀ ਕੀਤੀ ਵੀ ਤੁਰ ਕੇ ਪਰ ਪੰਡਤ ਨੇ ਜਦੋਂ ਸੰਗ ਹੋਇਆ ਕਿਸੇ ਬ੍ਰਹਮਚਾਰੀ ਦੇ ਨਾਲ ਇਕੱਠੇ ਰਹੇ ਆਪਸ ਮੈਂ ਵਰਦੇ ਨੇ ਉਹ ਪੁੱਛ ਬੈਠਾ ਕਹਿੰਦੀ ਤੁਹਾਡਾ ਗੁਰੂ ਕੌਣ ਹੈ ਤੀਸਰੇ ਭਾਈ ਗੁਰੂ ਤਾਂ ਧਾਰਿਆ ਮੇਰੇ ਓਹੋ ਮੇਰਾ ਤਾਂ ਸਾਰਾ ਹੀ ਜਪ ਤਪ ਨਿਸ਼ਟ ਹੋ ਗਿਆ ਮੈਂ ਤੁਹਾਡੇ ਦਰਸ਼ਨ ਕਰਦਾ ਰਿਹਾ ਜੇ ਤੁਹਾਡੇ ਹੱਥਾਂ ਨਾਲ ਜਲ ਪਾਣੀ ਵੀ ਨਾ ਆਪਸ ਮੈਂ ਵਰਦੇ ਰਹੇ ਗੁਰੂ ਤਾਂ ਆ ਨਹੀਂ ਗੁਰੂ ਤੋਂ ਮੇਰਾ ਤਾਂ ਹੁਣ ਘਬਰਾ ਜਦੋਂ ਗੁਰੂ ਸਾਹਿਬ ਦੇ ਮੰਨ 'ਤੇ ਤੀਸਰੇ ਪਾਤਸ਼ਾਹ ਦੇ ਸੱਟ ਵੱਜੀ ਮੰਨ 'ਤੇ ਵੀ ਗੁਰੂ ਧਾਰਨਾ ਚਾਹੀਦਾ ਗੁਰੂ ਵੀ ਪੂਰਾ ਧਾਰਨਾ ਚਾਹੀਦਾ ਉਸ ਮੌਕੇ ਮੰਨ 'ਚ ਮੰਗ ਹੋਈ ਗੁਰੂ ਦੀ ਜ਼ਰੂਰੀ ਲੋੜ ਹੈ ਗੁਰੂ ਤੋਂ ਬਿਨਾਂ ਗੱਤ ਨਹੀਂ ਪਰ ਦੂਸਰੇ ਪਾਸੇ ਸਪੁੱਤਰੀ ਬੀਬੀ ਅਮਰੋ ਉਹ ਬਾਛੜ ਕੇ ਵਿਆਹੀ ਸੀ ਤੀਸਰੇ ਪਾਸੇ ਪਿੰਡ ਨਗਰ ਆਹ ਦੇਖ ਲਓ ਬੀਬੀਓ ਕਿੱਥੋਂ ਗੁਰੂ ਸਾਹਿਬ ਨੂੰ ਰੰਗ ਲੱਗਿਆ ਤੀਸਰੇ ਪਾਤਸ਼ਾਹ ਦੂਸਰੇ ਪਾਤਸ਼ਾਹ ਦੀ ਲੜਕੀ ਉਹ ਜਪੀ ਸਾਹਿਬ ਪੜ੍ਹਦੀ ਹੁੰਦੀ ਸੀ ਆਸਾ ਦੀ ਵਾਰ ਪੜ੍ਹਦੀ ਹੁੰਦੀ ਸੀ ਉਧਰੋਂ ਤੀਸਰੇ ਪਾਤਸ਼ਾਹ ਟੋਲ ਦੇ ਵਿੱਚ ਸੀ ਕਿਉਂ ਗੁਰੂ ਤੋਂ ਬਿਨਾਂ ਗਿਆਨ ਨਹੀਂ ਜੇ ਸੌ ਚੰਦਾ ਉਗਮੈਂ ਸੂਰ ਚੜ੍ਹੇ ਹਜ਼ਾਰ ਇੱਥੇ ਚਾਨਣ ਹੁੰਦਿਆਂ ਗੁਰਬਿੰਦ ਘੋਰ ਹਨੇਰਾ ਨਹੀਂ ਆਉਂਦਾ ਉਹ ਬੀਬੀ ਤੜਕ ਉੱਠੀ ਜਦੋਂ ਇਸ਼ਨਾਨ ਕਰਕੇ ਦੁੱਧ ਰਿੜਕਣ ਲੱਗੀ ਜਪਸੀ ਦਾ ਪਾਠ ਕੀਤਾ ਉਹ ਸ੍ਰੀ ਆਸਾ ਜੀ ਬਾਰ ਦਾ ਪਾਠ ਕੀਤਾ ਆਹ ਪੰਕਤੀਆਂ ਪੜ੍ਹੀਆਂ ਬਲਿਹਾਰੀ ਗੁਰ ਆਪਣੇ ਦਿਵਹਾਰੀ ਸਦਬਾਰ ਜਿਨ ਮਾਨਸ ਦੇ ਦੇਵਤੇ ਕੀ ਹੈ ਕਰ ਚਲਾ ਲੱਗ ਗਈ ਬਾਤ ਬੰਦਿਆਂ ਤੋਂ ਦੇਵਤੇ ਬਣਾ ਦੇਣੇ ਕਿੱਡੀ ਵੱਡੀ ਪੰਕਤੀ ਹੈ ਮਨ ਨੂੰ ਘਾਹ ਕਰਕੇ ਇਹ ਹੈ ਗੁਰੂ ਕਿਹੜਾ ਨਾਲ ਹੀ ਪੰਕਤੀ ਬਣੀ ਜੇ ਸੌ ਚਿੰਦਾ ਉਗਵਾ ਵੀ ਸੌ ਚੰਦ ਚੜ੍ਹਦੇ ਸੂਰਜ ਚੜ੍ਹੇ ਹਜ਼ਾਰ ਇੱਕ ਸੂਰਜ ਜੀ ਦੇਖ ਲਓ ਕਿੰਨਾ ਪ੍ਰਕਾਸ਼ ਕਰਦਾ ਸੂਰਜ ਚੜ੍ਹੇ ਹਜ਼ਾਰ ਇੰਨਾ ਚੰਨ ਹੋ ਜਾਵੇ ਇੱਥੇ ਚੰਨ ਹੁੰਦੀਆਂ ਗੁਰਮਿੰਦ ਘੋਰ ਅਧਾਰ ਬੀਬੀ ਅਮਰ ਨੂੰ ਪੁੱਛਿਆ ਬੇਟਾ ਆਹ ਜਿਹੜੀ ਤੁਸੀਂ ਤਦ ਕਿਉਂ ਬਾਣੀ ਪੜ੍ਹੀ ਆ ਕਿਹਦੀ ਆ ਕਹਿਣਗੇ ਸਾਡੇ ਪਿਤਾ ਜੀ ਗੁਰੂ ਨਾਨਕ ਸਾਹਿਬ ਦੀ ਆ ਇਹ ਪਾਣੀ ਬਲਿਹਾਰੀ ਗੁਰ ਆਪਣਾ ਹੁਣ ਉਹਨਾਂ ਦੀ ਗੱਦੀ 'ਤੇ ਕਹਿੰਦੇ ਸਾਡੇ ਪਿਤਾ ਜੀ ਆ ਕਹਿੰਦੇ ਫਿਰ ਲੈ ਕੇ ਚੱਲੋ ਸਾਨੂੰ ਸਾਖੀ ਵੱਡੀ ਆ ਉੱਥੇ ਪਹੁੰਚੇ ਮਤਲਬ ਜਦੋਂ ਗਏ ਵੀ ਬਾਬਾ ਜੀ ਦੇ ਬਚਨ ਹੈ ਹੁਣ ਕੁਲਮਾ ਲੱਗਦੇ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦੂਸਰੇ ਪਾਤਸ਼ਾਹ ਨੇ ਵੀ ਦੇਖਿਆ ਸਾਡੇ ਕੁਲਮਾ ਆ ਰਹੇ ਹਨ ਸਾਰੀ ਲੜਕੀ ਵੀ ਆਈ ਵੀ ਉੱਥੇ ਚਾਦਰ ਵਿਛਾ ਦੀ ਬੈਠਣ ਵਾਸਤੇ ਜਿਵੇਂ ਸਤਿਕਾਰ ਆਪਾਂ ਵੀ ਘਰੇ ਕਰਦੇ ਹਾਂ ਤੀਸਰੇ ਪਾਤਸ਼ਾਹ ਇੰਨੇ ਰੰਗ ਦੇ ਵਿੱਚ ਰਤੇ ਵੇ ਵੀ ਗੁਰੂ ਧਾਰਨਾ ਜਾ ਕੇ ਬੈਠਿਆ ਨਿਮਰਤਾ ਦੇਖੋ ਚਾਦਰ ਪਰੇ ਕਰਤੀ ਚਾ ਕੇ ਭੁੰਜੇ ਬਹਿ ਗਏ ਦੂਸਰੇ ਪਾਸੇ ਤੁਸੀਂ ਤਾਂ ਕੁਲਮ ਲੱਗਦੇ ਹੋ ਸਾਡੇ ਸਤਿਕਾਰ ਕਢਾ ਕੇ ਬੈਠੋ ਇਹ ਕੁਲਮ ਬਣ ਕੇ ਨਹੀਂ ਆਏ ਹੋਰ ਕਿਵੇਂ ਆਏ ਅਸੀਂ ਤਾਂ ਗੁਰੂ ਧਾਰਨਾ ਸੇਵਾ ਦੇ ਵਿੱਚ ਲੱਗਣਾ ਫਿਰ ਚੱਕ ਲਓ ਗਾਗਰ
ਦੇਖ ਲਓ ਫਿਰ ਕਿੰਨੇ ਸਾਲ 12 ਸਾਲ ਗਾਗਰ ਧੋਈ, ਇੱਕ ਪਰਨਾ ਸਿਰ ਤੇ ਬੰਨ ਨੂੰ ਮਿਲਦਾ ਸੀ। ਆਹ ਹੈ ਸੇਵਾ ਕੀਤੀ ਦਾ ਫਲ। ਜਦੋਂ ਜਾਂਦੇ ਸੀ ਗਾਗਰ ਭਰਨ, ਦੇਖੋ ਸਿਆਲ ਦਾ ਮਹੀਨਾ ਵਿੱਚ ਵੀ ਆਉਣ, ਗਰਮੀਆਂ ਸਰਦੀਆਂ ਵੀ, ਬਾਬਾ ਜੀ ਬਣਿਆ ਇਸ ਢੰਗ ਨਾਲ ਸੇਵਾ ਕੀਤੀ। ਬਿਰਧ ਸਰੀਰ ਹੈ, ਮਨ ਸੋਚ ਲਵਣਾ ਗੁਰੂ ਦੀ ਕਰਨੀ ਸੇਵਾ, ਜਲ ਲਿਜਾਣਾ। ਜੇ ਤਾਂ ਨਹਾਤੇ ਤੋਂ ਬਿਨਾਂ ਲਿਜਾਂਦੇ ਹਾਂ ਤਾਂ ਉਹਦਾ ਸਰੀਰ ਦੀ ਸੁੱਧੀ ਨਹੀਂ। ਜੇ ਨਹਾਉਣੇ ਆ ਫਿਰ ਇਹ ਵੀ ਹੱਕ ਨਹੀਂ ਵੀ ਗੁਰੂ ਬੈਠਾ ਹੋਵੇ, ਆਪ ਪਹਿਲਾਂ ਹੀ ਨਾਲ। ਇਹ ਸੋਚ ਕੇ ਤੀਸਰੇ ਪਾਤਸ਼ਾਹ ਬਿਰਧ ਸਰੀਰ ਹੁੰਦਾ ਸੀ ਅਤੇ ਜਾ ਕੇ ਵਿਆਹ ਬੱਚੋ ਸਿਰ 'ਤੇ ਗਾਗਰ ਲੈਣੀ, ਤੁਮੀ ਮਾਰਨੀ ਥੱਲੇ ਥੱਲੇ, ਆਪਦਾ ਇਸ਼ਨਾਨ ਹੋ ਜਾਣਾ, ਉੱਤੋਂ ਗਾਗਰ ਭਰ ਜਾਣਾ। ਇਸ ਤਰ੍ਹਾਂ ਸੇਵਾ ਕਰਕੇ ਭਾਈ ਫਿਰ ਗੱਦੀ ਦੀ ਪ੍ਰਾਪਤੀ ਕੀਤੀ। ਗੁਰੂ ਦੀ ਵਿਚਾਰ ਚੱਲ ਰਹੀ ਸੀ ਵੀ ਆਪਣੇ ਦਸੇ ਪਾਤਸ਼ਾਹ ਆਪਣੇ ਗੁਰੂ ਹੈ, ਪੂਰੇ ਗੁਰੂ ਹੈ, ਖੰਡੇ ਬਰਦਾ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ। ਪਰ ਗੁਰੂ ਤੋਂ ਬਿਨਾਂ ਜੇ ਸੋ ਚੰਗਾ ਉਗਵੈ ਸੂਰ ਚੜੇ ਹੈਰਾਨ, ਇੱਥੇ ਚਾਨਣ ਹੁੰਦੀਆਂ ਗੁਣਵਿਨ ਘੋਰ ਅੰਧਾਰ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ ਨਾਮ। ਆਪ ਮੁਕਤ ਹੋਵੇ ਸਾਡੀ ਮੁਕਤੀ ਕਰ ਦੇਵੇ। ਪਰ ਮੁਕਤੀ ਬੜੀ ਔਖੀ ਆ, ਟਾਈਮ ਵੀ ਆਪਣਾ ਹੋਣ ਵਾਲਾ। ਕਬੀਰ ਨੇ ਲਿਖਿਆ, ਕਬੀਰ ਮੁਕਤ ਦੁਆਰਾ ਸੈਂਕੜਾ, ਕਹਿੰਦਾ ਬੜਾ ਔਖਾ ਹੈ। ਮੁਕਤ ਦੁਆਰਾ ਸੈਂਕੜਾ ਰਾਈ ਦਸਵੇਂ ਪਾਏ, ਰਾਈ ਛੋੜੇ ਜਿਵੇਂ ਛੋਟਾ ਦਾਣਾ ਹੁੰਦਾ ਸਰੋਂ, ਉਹਦਾ ਦਸਵਾਂ ਹਿੱਸਾ ਇੰਨਾ ਤੰਗ ਹੈ। ਮਨ ਤਾਂ ਮੈਂ ਹੋਈ ਨਿਕਸਿਆ, ਕਿਉਂ ਕਰੀ ਕਹਿੰਦੇ ਮਨ ਹਾਥੀ ਬਣਿਆ। ਫਿਰ ਕਿਸੇ ਨੂੰ ਬੁਲਾ ਕੇ ਦੇਖੋ, ਕਹਿੰਦਾ ਮੇਰੇ ਵਰਗਾ ਦੁਨੀਆਂ 'ਤੇ ਬੰਦਾ ਹੀ ਕੋਈ ਨਹੀਂ। ਨਿਕਸਿਆ ਕਿਉਂ ਨੰਘਿਆ ਜਾਵੇ, ਅੱਗੇ ਦੱਸਿਆ ਕਬੀਰ, ਐਸਾ ਸਤਿਗੁਰੂ ਜੇ ਮਿਲੈ ਤੁਛਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜ ਮੋਕਲਾ ਸਹਿਜੀ ਆਵੇਗਾ। ਜੇ ਗੁਰੂ ਮਿਲ ਜਾਵੇ ਫਿਰ ਇੰਨਾ ਖੁੱਲ੍ਹਾ ਕਾੜਦਾ ਭਾਵੇਂ ਕਿੰਨਾ ਹਾਥੀ ਲੰਘੀ ਜਾਣ। ਇਸ ਕਰਕੇ ਭਾਈ ਗੁਰੂ ਦੀ ਲੋੜ ਹੈ, ਜੇ ਪੂਰਾ ਗੁਰੂ ਮਿਲ ਜਾਵੇ ਤਾਂ ਨੇੜੇ ਆ ਕੰਮ, ਨਹੀਂ ਬੰਦਾ 84 ਦੇ ਗੜ ਤੁਰਿਆ ਫਿਰਦਾ। ਪਰ ਗੁਰੂ ਕਿਰਪਾ ਹੋਵੇ ਤਾਂ ਫਿਰ ਸਾਰੀ ਮਿਹਰ ਹੋ ਜਾਂਦੀ। ਹੁਣ ਜਿੰਨੀ ਸੰਗਤ ਹੈ ਕਰਮਾਂ ਵਾਲੋ ਜੀਆਂ, ਕੱਲ੍ਹ ਭਾਈ ਗੁਲਜ਼ਾਰ ਸਿੰਘ ਵੀ ਆਊਗਾ। ਇਵੇਂ ਨੇ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਗੁਰੂ ਇਹ ਗੁਰੂ ਨਾਨਕ ਦਾ ਘਰ ਹੈ, ਦਸ ਨੇ ਪਹਿਲਾਂ ਪੜਿਆ ਸੀ, ਜਿਸ ਨੇ ਕੀਤਾ ਸਿੱਧ ਬੇੜਾ ਪਾਰ ਹੋ ਗਿਆ। ਸੋ ਬਾਬਾ ਜੀ ਦਾ ਉੱਥੇ ਪਹਿਲਾਂ ਜਨਮਦਿਨ, ਕਿੰਨੇ ਪਾਠ ਹੋਏ ਧਿਆਨ ਦੇਣਾ, ਵੱਡੇ ਪਾਠ ਵੀ ਹੁੰਦੇ। ਇੱਕ ਤੁਹਾਨੂੰ ਵੱਡੇ ਪਾਠ ਦੀ ਸਾਖੀ ਸੁਣਾ ਕੇ ਸਮਾਪਤੀ ਕਰਾਂਗੇ। ਬਾਬਾ ਜੀ ਨੇ ਇੰਨਾ ਜਪ ਤਪ ਕੀਤਾ, ਸਬਰ ਸੰਤੋਖ ਰੱਖ ਕੇ, ਕੋਈ ਕਿਸੇ ਚੀਜ਼ ਨਹੀਂ ਮੰਗੀ, ਕੋਈ ਗ੍ਰਾਹੀ ਨਹੀਂ ਕੀਤੀ ਅਤੇ ਕੋਈ ਵੀ ਕਿਸੇ ਨੂੰ ਬੋਝ ਨਹੀਂ ਪਾਇਆ। ਪਾਠ ਧਰਤਾ ਉੱਥੇ ਬਾਬਾ ਨੇ ਵੱਡਾ, ਪਹਿਲਾਂ ਹੀ 40 ਹੋਣਾ ਵੱਡੇ ਪਾਠ ਦੇ ਭੋਗ ਪਏ। ਉਹ ਪਾਠ ਧਰਿਆ ਵੱਡਾ, ਤੁਹਾਨੂੰ ਪਤਾ ਪਿਛਲੇ ਸਮਿਆਂ ਦੇ ਵਿੱਚੋਂ 1947 ਉਹ ਜੰਗ ਲੱਗਿਆ ਸੀ, ਉਦੋਂ ਬਾਅਦ 55-60 ਤੀਕਰ ਹੀ ਲਾਓ ਮੀਂਹ ਬਹੁਤ ਪੈਂਦੇ ਰਹੇ, ਹੜ੍ਹ ਚੱਲ ਗਏ ਸੀ, ਪੁਰਾਣੇ ਬਜ਼ੁਰਗਾਂ ਨੂੰ ਪਤਾ। ਉਦੋਂ ਪਾਠ ਧਰ ਦਿੱਤਾ, ਧੰਨ ਬਾਬਾ ਜਿਹਨਾਂ ਦਿਨ ਮਨਾਉਣੇ, ਵੱਡਾ ਪਾਠ ਉਹ ਛਿਲੇ ਦਾ ਹੁੰਦਾ, ਨਾ ਕੋਈ ਅੰਦਰੋਂ ਬਾਹਰ ਜਾਵੇ ਨਾ ਬਾਹਰੋਂ ਅੰਦਰ। ਮੀਂਹ ਝੜੀ ਇਹੋ ਜਿਹੀ ਲੱਗ ਗਈ, ਬਹੁਤ ਜ਼ਿਆਦਾ ਮੀਂਹ ਪਿਆ, ਉਦੋਂ ਡਰੇਨਾਂ ਨਹੀਂ ਸੀ ਨਿਕਲੀਆਂ, ਪਾਣੀ ਭਰ ਕੇ ਖੜ੍ਹ ਜਾਂਦਾ ਸੀ। ਪਤਾ ਲੱਗਿਆ ਪਾਠੀਆਂ ਨੂੰ ਬੱਲੇ ਬੱਲੇ, ਇੰਨਾ ਮੀਂਹ ਪੈ ਗਿਆ ਰਸਤੇ ਬੰਦ, ਕੋਈ ਲੰਘ ਨਹੀਂ ਸਕਦਾ। ਕਹਿੰਦੇ ਵੀ ਆਪਾਂ ਕਿਵੇਂ ਕਰਾਂਗੇ ਹੁਣ, 26-27 ਦਿਨ ਅੰਦਰ ਰਹਿਣਾ। ਵਿੱਚੋਂ ਸੋਚ ਕੇ ਰਹੇ, ਬਾਬਾ ਨੂੰ ਬੇਨਤੀ ਕਰੀਏ, ਕਰੀ ਬੇਨਤੀ, ਬਾਬਾ ਜੀ ਮੀਂਹ ਬੜਾ ਪੈ ਗਿਆ। ਹਾਂ ਭਾਈ ਕੀ ਗੱਲ, ਕੋਈ ਨਹੀਂ ਪੈ ਗਿਆ ਜ਼ੋਰ ਜਾ। ਬਾਬਾ ਜੀ ਹੁਣ ਤਾਂ ਇੱਕ ਗੱਲ ਹੋਰ, ਅਸੀਂ ਭੁੱਖੇ ਮਰ, ਇੱਥੇ ਪ੍ਰਸਾਦਾ ਕੌਣ ਲੈ ਕੇ ਆਊ, ਭਾਈ ਡੋਲੋ ਨਾ। ਨਹੀਂ ਬਾਬਾ ਜੀ ਕਿ ਬੇਨਤੀ ਆ, ਕੀ ਗੱਲ ਹੈ। ਬਾਬਾ ਜੀ ਐਂ ਕਰੋ, ਤੁਸੀਂ ਤਾਂ ਮਹਾਂਪੁਰਖ ਹੋ, ਬਿਹੰਗਮਨ ਮਰਯਾਦਾ, ਅਸੀਂ ਤਾਂ ਗ੍ਰਿਸਤੀ ਆਦਮੀ ਆ, ਬਾਹਰੋਂ ਆਏ ਹਾਂ ਪਾਠ ਕਰਨ। ਤੁਸੀਂ ਰੋਟੀ ਨਾ ਪਕਾਓ, ਨਾ ਲੈਣ ਜਾਓ, ਅਸੀਂ ਗ੍ਰਿਸਤੀਆਂ, ਉਹਨਾਂ 'ਤੇ ਅਸੀਂ ਤਾਂ ਪਕਾ ਸਕਦੇ ਹਾਂ ਨਾ ਆਪ, ਸਾਨੂੰ ਹੁਕਮ ਕਰੋ, ਅਸੀਂ ਆਪਦੀਆਂ ਤੱਤੀਆਂ 'ਤੇ ਪਕਾ ਕੇ ਖਾਵਾਂਗੇ, ਇੱਥੇ ਰੋਟੀਆਂ ਕੌਣ ਲਿਆਊ। ਆ ਦੇਖੋ ਕਹਿੰਦੇ ਅਸੀਂ ਗ੍ਰਿਸਤੀ ਹਾਂ, ਅਸੀਂ ਪਕਾ ਲਓ, ਤੁਹਾਡਾ ਭਲਾ ਹੋ ਰਿਹਾ, ਕਿਉਂ ਮਰਯਾਦਾ ਖਰਾਬ ਕਰ ਦਿਓ। ਨਹੀਂ ਬਾਬਾ ਜੀ ਫਿਰ ਰੋਟੀ ਕੌਣ ਲੈ ਗਿਆ। ਬਾਬਾ ਨੇ ਮਿਸਾਲ ਦਿੱਤੀ, ਧਿਆਨ ਦੇਣਾ, ਜਿਹਨਾਂ ਦਾ ਆਪਾਂ ਜਨਮਦਿਨ ਮਨਾ ਰਹੇ ਹਾਂ। ਬਾਬਾ ਜੀ ਸਿੰਘ ਸੁਣੋ, ਬੇਕ ਮਾਈ ਸੀ, ਆ ਦੇਖੋ ਬਾਬੇ ਨੇ ਬਚਨ ਕਹੇ, ਮਾਈ ਸੀ ਉਹ ਪ੍ਰਸ਼ਾਦਾ ਲਾ ਹੀ ਜਾਂਦੀ ਹੈ, ਉਹਦੇ ਕੋਲ ਸਹੇਲੀ ਆ ਗਈ ਮਿਲਣ ਵਾਲੀ, ਉਹ ਜਿਹੜੀ ਰੋਟੀ ਪਕਾ ਰਹੀ ਸੀ, ਉਹਨੇ ਆਪਦਾ ਰੋਟੀ ਪਕਾ ਕੇ 4-5 ਪੇੜੇ ਪਾਸੇ ਰੱਖਤੇ ਬਿਨਾਂ ਪਕਾਉਣ ਤੋਂ। ਉਹਦੀ ਸਹੇਲੀ ਪੁੱਛਦੀ ਹੈ, ਕਹਿੰਦੀ ਭੈਣੇ ਆਹ ਪੇੜੇ ਜਿਹੜੇ ਰੱਖੇ ਨੇ, ਇਹ ਪਕਾਈ ਰੋਟੀ, ਇਹੀ ਗੱਲ ਹੈ। ਕਹਿੰਦੀ ਭੈਣੇ ਕੀ ਦੱਸਾਂ, ਮੇਰਾ ਇੱਕ ਸਿੱਧਰਾ ਜਿਹਾ ਮੁੰਡਾ ਪੁੱਤ, ਉਹ ਪਤਾ ਨਹੀਂ ਕਦੋਂ ਆਉਂਦਾ, ਕਹਿੰਦਾ ਪਹਿਲਾਂ ਪਕਾ ਕੇ ਰੱਖ ਲਈਆਂ, ਉਹ ਲੇਟ ਆਵੇ ਤਾਂ ਸੁੱਕ ਜਾਣੀਆਂ ਰੋਟੀਆਂ, ਜਦੋਂ ਮੇਰਾ ਪੁੱਤ ਆਊ ਨਾ ਫਿਰ ਵੀ ਮੇਰਾ ਪੁੱਤ ਹੀ ਹੈ, ਭਾਵੇਂ ਕਮਲਾ ਰਮਲਾ ਹੀ ਹੈ, ਹੁਣ ਮੈਂ ਤਿੱਤੀ ਮੌਕੇ 'ਤੇ ਲਾ ਕੇ ਪਕਾ ਕੇ ਸਿਖਾਉਂਦਾ।
ਕਹਿੰਦੇ ਬਾਪ ਕਹਿੰਦੇ ਦੇਖਿਆ ਕਹਿ ਰਿਹਾ ਉਹਦੀ ਖਾਤਰੋਂ ਪ੍ਰਸ਼ਾਦਾ ਆਟਾ ਰੱਖੀ ਵੀਰੇ ਮੇਰਾ ਪੁੱਤ ਹੈ ਤੇ ਤੁਸੀਂ ਭੁੱਖੇ ਰਹੋਗੇ। ਇੱਕ ਹੋਰ ਸਾਖੀ ਸੁਣੋ ਬਾਬਾ ਜੀ ਸੁਣੋ। ਹਾਂ ਬਾਬਾ ਜੀ ਦੱਸੋ। ਬਾਬਾ ਜੀ ਕਹਿਣ ਲੱਗੇ ਇਹ ਘਰ ਸੀ ਤੇ ਮਾਈ ਬੈਠੀ ਆ ਘਰੇ, ਉਹਦੇ ਘਰੇ ਕੋਈ ਗਮੀ ਲੈ ਕੇ ਆ ਗਿਆ ਖਬਰ, ਮਾਤਾ ਤੇਰਾ ਜਮਾਈ ਸਰੀਰ ਛੱਡ ਗਿਆ। ਬੋਲਣਾ ਸਤਨਾਮ। ਕਿੱਡਾ ਦੁੱਖ ਕਿੱਡਾ ਦੁੱਖ। ਓਹੋ ਮਾਈ ਥਾਂ ਗਈਆਂ ਗਈਆਂ। ਹੁਣ ਮੁੰਡਾ ਬਾਬਾ ਜੀ ਮਿਸਾਲ ਦੇ ਰਹੇ, ਉਧਰੋਂ ਆ ਭਾਣਾ ਵਰਤ ਗਿਆ ਮੁੰਡਾ, ਉਹਦਾ ਖੇਤ ਗਿਆ ਵਿਆ ਕੰਮ ਕਰ ਰਿਹਾ ਕਈ ਘੰਟੇ ਹੋ ਗਏ ਸੀ। ਹੁਣ ਮਾਈ ਸੋਚਦੀ ਆ ਮੈਂ ਹੁਣੇ ਅੱਖਾਂ ਭਰੀਆਂ ਰੋਣ ਲੱਗੀ, ਮੇਰੇ ਮੁੰਡੇ ਨੂੰ ਪ੍ਰਸ਼ਾਦਾ ਨਹੀਂ ਪਹੁੰਚਣਾ, ਭੁੱਖਾ ਰਹਿ। ਪਹਿਲਾਂ ਆਪਦੇ ਬੱਚੇ ਨੂੰ ਪ੍ਰਸ਼ਾਦਾ ਮੇਰੀਆਂ ਆਂਦਰਾਂ ਨੂੰ, ਹੁਣ ਸਾਰਿਆਂ ਨੇ ਆਉਣਾ ਜਾਣਾ, ਮੈਂ ਹੁਣ ਰੋਟੀ ਪਕਾ ਕੇ ਪਹਿਲਾਂ ਨੂੰ ਪਹੁੰਚਾਵਾਂ ਫੇਰ ਗੱਲ ਕਰਾਂ। ਮਾਈ ਨੇ ਲਾ ਕੇ ਦਬਾ ਦਬ ਰੋਟੀਆਂ ਦਾਲ ਸਬਜ਼ੀ ਤਾਂ ਬਣ ਗਈ, ਚਾਰ ਦੇ ਨਾਲ ਕਿਸੇ ਬੰਦੇ ਨੂੰ ਬਣਾ ਕੇ ਨਹੀਂ ਆਇਆ ਕਰੀ। ਮੇਰਾ ਪੁੱਤ ਕਰਦਾ ਖੇਤ ਕੰਮ, ਉਹਨੂੰ ਪ੍ਰਸ਼ਾਦਾ ਛਕਾ ਕੇ ਕਹੀ ਘਰ ਨੂੰ ਆ ਜਾ। ਕਿੰਨਾ ਦੁੱਖ ਮਾਈ ਨੂੰ ਤੇ ਧੀ ਦੇ ਸੁਹਾਗ ਚਲਿਆ ਜਾਣਾ, ਕਿੰਨਾ ਦੁੱਖ ਸੀ ਮਾਈ ਨੂੰ, ਪਰ ਪੁੱਤ ਦਾ ਵੀ ਕਿੰਨਾ ਫਿਕਰ। ਸਾਹ ਨਹੀਂ ਕੱਢਿਆ ਪੁੱਤਰ ਨੂੰ ਰੋਟੀਆਂ ਫੜਾ ਕੇ ਪਚਾ ਕੇ, ਮਗਰੋਂ ਦੱਸਿਆ ਵੀ ਆ ਭਾਣਾ ਬਣ ਗਿਆ, ਮੈਂ ਕਿੱਡਾ ਦੁੱਖ ਸੀ, ਪਰ ਪੁੱਤ ਦਾ ਪ੍ਰਸ਼ਾਦਾ ਨਹੀਂ ਖਜਾਇਆ। ਉਹ ਭਰਿਓ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨ ਘਰ ਰਾਖੀ ਭਗਤੀ ਦਾ ਭੰਡਾਰਾ ਖੋਲਿਆ। ਗੁਰੂ ਨਾਨਕ ਦੇ ਤੁਸੀਂ ਸੇਵਾਦਾਰ ਹੋਵੋ ਤੇ ਭੁੱਖੇ ਨੇ ਖਬਰਾਂ, ਇਹ ਨਹੀਂ ਗੱਲ ਕਹਿੰਦੇ ਪਕਾਉਣ ਸੱਤ ਵਜੋਂ। ਉਹੀ ਗੱਲ ਜੀ ਹਾਲੇ ਬੱਚੇ ਨਹੀਂ ਚੱਲ ਰਹੀ ਸੀ, ਬਾਹਰੋਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਭਾਈਆਂ ਭਾਈ ਕੌਣ ਹੈ ਦੱਸਿਆ, ਬਾਬਾ ਜੀ ਸੇਵਾਦਾਰ 15-20 ਆ ਗਏ, ਪ੍ਰਸ਼ਾਦਿਆਂ ਦੇ ਟੋਕਰੇ ਚੱਕਣ, ਦੇਗਾਂ ਦੀਆਂ ਬਾਲਟੀਆਂ, ਖੀਰਾਂ ਦੀਆਂ, ਅਤੇ ਪਾਠੀ ਹੈਰਾਨ ਗਏ ਬਾਹਰ ਤਾਂ ਪ੍ਰਸ਼ਾਦਾ ਆ ਗਿਆ। ਬਾਬਾ ਜੀ ਨੇੜੇ ਖੜ ਕੇ ਵੀ ਇਹ ਵੀ ਸੁਣ ਲੈਣਗੇ, ਤੂੰ ਬਾਹਰ ਖੜੇ ਨੇ ਬਾਹਰ ਬੱਚੇ ਨੇ, ਬਾਈਆਂ ਭਾਈ ਕਿੱਥੋਂ ਆਇਆ ਜੀ, ਫਲਾਣੇ ਪਿੰਡੋਂ ਆਇਆ। ਬਾਈਆਂ ਪਾਣੀ ਬਾਬਾ ਜੀ ਪਾਣੀ ਦੀ ਬਹੁਤ ਹੈ, ਪਰ ਅਸੀਂ ਟਰੱਕ ਲਿਆਂਦਾ, ਟਰੱਕ ਪਾਣੀ ਨੂੰ ਕੀ ਸਮਝਦਾ, ਆਇਆ ਚੱਲਦਾ। ਬਾਬਾ ਜੀ ਬੇਨਤੀ ਆ, ਅਸੀਂ ਸਾਰੇ ਪਿੰਡ ਨੇ ਇੱਕਾ ਕਰਿਆ ਵਿਆ, ਰਾਸ਼ਨ ਇਕੱਠਾ ਕਰਿਆ ਵਿਆ, ਜਿੰਨਾ ਚਿਰ ਪਾਠ ਚੱਲੂ ਨਾ ਕੋਈ ਫਿਕਰ ਨਹੀਂ ਆ, ਤਿੰਨੇ ਟਾਈਮ ਦੇਗਾਂ ਖੀਰਾਂ ਸਭ ਕੁਛ ਆਉਣਗੇ, ਪਰੌਂਠੇ ਆਉਣਗੇ। ਬਾਬੀਆਂ ਸੁਣ ਲਓ ਬਾਈ, ਇਉਂ ਹੈ ਬਾਬਾ ਜੀ ਨੇ ਇੰਨੀ ਕਠਿਨ ਟਾਈ ਦੇ ਵਿੱਚ ਵੀ ਭਾਵੇਂ ਕਿਵੇਂ ਮਰਿਆਦਾ ਕਾਇਮ ਰੱਖੀ, ਉਹ ਮੈਨੂੰ ਚੱਲੀ ਜਾਂਦੀ ਹੈ। ਸਮਾਪਤੀ ਕਰਦੇ ਹਾਂ ਕਰਮਾਂ ਵਾਲਿਓ ਗਾਲ ਵਾਲਿਓ। ਹੁਣ ਦੋ ਮਾਨ ਜੀ ਨੇ ਰਾਤ ਦੇਣ, ਦੂਜਾ ਜਿਹੜਾ ਅਗਲਾ ਹੋਰ ਭੋਗ ਅੰਦਰ ਪੈਂਦੇ ਗੁਰਦੁਆਰੇ 'ਚ, ਕੱਲ੍ਹ ਨੂੰ ਗੁਰਦੁਆਰਾ ਸਮੀ ਆਊਗਾ। ਇਸ ਤਰ੍ਹਾਂ ਹਾਜ਼ਰੀ ਆਪਣੇ ਮਿਹਰ ਹੈ, ਗੁਰੂ ਦੀ ਕਿਰਪਾ ਹੈ, ਇਹਨੂੰ ਦੇਖੋ ਪੁੰਨ ਵੱਧਿਆ। ਦਿਨ ਭਰ ਆਪਾਂ ਬਾਬਾ ਜੀ ਦਾ ਮਨਾਉਣੀ ਹੈ, ਗੁਰਬਾਣੀ ਤਾਂ ਦਰਗਾਹੀ ਹੈ, ਅਖੰਡ ਪਾਠ ਦੇ ਭੋਗ ਪੈਂਦੇ ਨੇ, ਕੀਰਤਨ ਹੁੰਦਾ, ਗੁਰਬਾਣੀ ਤਾਂ ਦਰਗਾਹੀ ਹੈ, ਜਿਹੜੇ ਵੀ ਆਪਾਂ ਸੁਣੇਗੇ ਜਿਹੜੇ ਸਭ ਦੇ ਪਾਰ ਹੈ, ਦੁੱਖ ਰੋਗ ਸੰਤਾਪ ਪੁੱਤਰੇ ਸੁਣੀ ਸੱਚੀ ਬਾਣੀ। ਸੋ ਸਮਾਪਤੀ ਕਰਦੇ ਕਰਮਾਂ ਵਾਲਿਓ ਭਾਗਾਂ ਵਾਲਿਓ, ਕੱਲ੍ਹ ਨੂੰ ਹਾਜ਼ਰੀ ਭਰੇ ਹੁਣ ਢਾਡੀ ਕਵਿਤਾ ਲਾਉਣਗੇ, ਉਸ ਤੋਂ ਬਾਅਦ ਸਮਾਪਤੀ ਹੈ। ਬਲਬੀਰ ਸਿੰਘ ਅਸੀਂ ਯਾਦ ਕਰਦੇ ਸੀ ਪਹਿਲਾਂ ਆ ਕੇ ਬੈਠੇ, ਮੈਂ ਟਾਈਮ ਦੇਵਾਂਗੇ, ਉਹ ਥੋੜ੍ਹਾ ਢਿੱਲਾ ਜਿਹਾ ਰਹਿ ਗਿਆ ਵਿਚਾਰਾ, ਅਤੇ ਇਸ ਕਰਕੇ ਉਹ ਆ ਨਹੀਂ ਸਕਿਆ ਹੈ। ਹੁਣ ਢਾਡੀਆਂ ਤੋਂ ਕਵਿਤਾ ਸੁਣੋ, ਇੰਨਾ ਬੋਲਣਿਆਂ ਤੋਂ ਕੋਈ ਵੱਧ ਘਰ ਲਫ਼ਜ਼ ਬੋਲਿਆ ਗਿਆ ਹੋਵੇ, ਦੱਸ ਕੇ ਕੀ ਦੱਸੀਏ ਤੁਹਾਨੂੰ ਗਾਲ ਵਾਲਿਓ। ਹੌਲੀ ਹੌਲੀ ਇੰਨੀ ਤੁਸੀਂ ਹੈਲਪ ਕੀਤੀ ਹੈ, ਆ ਸਾਹਮਣੇ ਹੀ ਲਿਆਏ ਲਿਆ, ਦੂਸਰਾ ਬੈਨਰ ਸਾਹਮਣੇ ਲਿਆ ਕੇ ਲਾ ਤਾ, ਹਾਂ ਦਸਦਾ ਫੋਟੋ ਬਾਬਿਆਂ, ਤੁਸੀਂ ਕਸਰ ਕੋਈ ਵੀ ਨਹੀਂ ਛੱਡੀ, ਇੰਨਾ ਸਾਡੀ ਹੈਲਪ ਕੀਤੀ, ਪ੍ਰਸ਼ਾਦਾ ਵੀ ਤੁਸੀਂ ਸ਼ੁਰੂ ਕੀਤਾ, ਸੇਵਾ ਵੀ ਸ਼ੁਰੂ ਕੀਤੀ, ਹੁਣ ਨਵਾਂ ਹੀ ਕੰਮ ਕਰ ਦਿੱਤਾ।